ब्रेक तो बाद स्वागत श्रोते सुन रहे हो रेडियो चन परदेसी ते मैं तुहाडा दोस्त ते होस्ट गुरप्रीत सिंह चाहल ते साडी सांझ पै चुकी है सीनियर अकाली आगू अकाली दल दे मुख बुलारे एडवोकेट अमरदीप धारनी साहब मेरे नाल लाइन ते जुड़ चुके ने। फतेह दी सांझ पाउने एडवोकेट साहब, वाहिगुरु जी का खालसा वाहिगुरु जी की फतेह। वाहिगुरु जी का खालसा वाहिगुरु जी की फतेह। जी जलंधर जिमनी चोण अचानक आई है क्योंकि चौधरी संतोख सिंह उन्हां दी बेवक्त मौत तो बाद ऐलान होना तय सी क्योंकि छे महीनों तो ज्यादा लोग सभा का कार्यकाल पे धारनी साहब, इस करके चोण जी आई है। तो अकाली दल का बीजेपी नालों इस बारी बीएसपी नाल समझौता है, तो नवीं चुनौतियां ने अकाली दल का विधानसभा का जिहड़ा जिहड़ा सफर सीगा वह भी कोई ज्यादा अच्छा नहीं रहा। 22 दीआं विधानसभा चोणां अकाली दल दे लई अच्छियां नहीं रहियां। उस तो बाद लोग सभा चोण संगरूर दी आउंदी है, उत्थे भी आस अनुसार नतीजा नहीं आउंदा। जलंधर दे विच श्रोमणी अकाली दल वालों कैंडीडेट खड़े किए जाते हैं, डॉक्टर सुखप्रीत जिहड़े अपने सुखवंत सिंह सुखी तुहाडे सुखविंदर सिंह सुखी सॉरी सुखविंदर सुखी जिहड़े एमएलए ने तुहाडे बंगा तो वह कैंडीडेट ने। तो नवीं चुनौतियां ने, नव सब कुछ आ, पर इस दौरान गल करिए धारनी साहब अकाली दल दे विचों जिहड़े कुछ तुहाडे वड्डे कदावर आगू ने वह बाहर निकल रहे हैं। चरणजीत सिंह अटवाल उन्हों का जिक्र करा, इस तो पहले उन्होंने बेटे चले गए हैं, वो भाजपा के कैंडीडेट ने, तो अज चरणजीत सिंह अटवाल उन्होंने वालों भी अकाली दल अलविदा आख दी गई है। तुहाडा पहला प्रतिक्रम ये पहला, फिर आप अगे गलबात करिए। देखो जितों तक तो चरणजीत सिंह अटवाल का यह तो बहुत दिन पहले ही फाइनल हो गया, जिस दिन चरणजीत सिंह अटवाल उन्होंने बेटिया ने बीजेपी ज्वाइन की है, और नाल दी नाल उन्होंने कहा कि अभी अपने पिता की मर्जी दे नाल जा रहे हैं। मर्जी दे नाल जाना मतलब यही होंगे कि उन्होंने सहमति है, वह भी जिहड़े हैगे किते ना किते अज भजन की फराक दे विच है। पर जिहड़ी सब तो वड्डी मैं समझदा हैगा ना कि जिहड़ा मैनूं दुख है इस गल का यह हैगा कि अज तक जे देखा जाए तो सरदार चरणजीत सिंह अटवाल नूं कदे भी पार्टी वालों इग्नोर नहीं किया गया, और उन्होंने बहुत माण सत्कार दिता गया, और माण सत्कार ही नहीं वो श्रोमणी अकाली दल के मेन जिहड़े हैगे आ सलाहकारां दे विचों नंबर वन ते सी। पर जिस टाइम ते मैं तो पता नहीं हुण इहदे विच बहुत सारिया गल्लां जिहड़ियां कि बाद दे विच निकलणगियां कि की हैगी आ कोई इस तरह की गल जिहड़ा अज देखो बीजेपी ने तो कमे यही फड़िया वा ना, ये तो हरेक की बांह मरोड़ लाते ने, तो बांह मरोड़न तो बाद बंदे की जमीर जमून सब पास पै जाती है, तो वो बेचारा मजबूर होके के जांदी उमरे कि ना हो जेल दियां हवा खानी पै जाए, जेल दियां रोटियां खानियां पै जान, जो पंजाब दे विच और सेंटर दे विच चल रहे है उदे तो हर कोई बंदा जिहड़ा हैगा भली भांत है जाणू है, और सियासत चल भी इसे पासे नूं पई कि अज हरेक की बांह मरोड़ी जा रही हैगी है सिर्फ पावर नूं हत्याउण वास्ते। मामले च भी कुछ हो सकता है जी, इस मामले च भी कोई है शक की गुंजाइश? 100% है जी। देखो देखो मैं कोई गल डिस्कलोज नहीं करनी चाहता, टाइम निकलूगा कोई गल नहीं थोड़े सामने आ जाऊगा। तो फिर अकाली दल ने क्यों देर करती जेकर इस तरह की लीडर तुम नहीं बैठे हो, अगर इस तरह की कोई कार्रवाई हुई है कोई शक के दायरे सी तो फिर तुम क्यों नहीं पहला लैके आए सामने, और हुण जिस तरह इल्जाम लग रहे हैं कि जिहड़े लोग इंदर अटवाल के नाल पहला सी ते अज उही लोग फिर सामने आ रहे हैं, तो नशियां दे वड्डे दोष उन्हां ते लगे हुए ने, तो उस टाइम के उत्ते अकाली दल ने फिर दोबारा इन्हों अकाली दल क्यों लिया अटवाल, उन्होंने कार्रवाई क्यों नहीं की अकाली दल ने, की कारण थी? देखो गल ये है जी, देखो मैं कोई शोर शराब नहीं कह रहा जी। देखो इन्हों दू इना दा जाना जिहड़ा है मैं लगता है वह मैं बहुत ज्यादा खलता है कि एक मैं तो प्रकिरत घटता वालू गल करूंगा कि श्रोमणी अकाली दल ने इन्हों की नहीं दिता मैं समझ नहीं आई हैगी, बावजूद भी इन्हों का जाना तो ये पिछले हालात तो कोई बहुत ही खतरनाक ही हो गए करके वो जो है भजे है। वो तुहाडा कहना भी कोई वड्डा कारण होएगा इस करके जिहड़ा अकाली दल नूं छड्ड के गए ने? नहीं, अकाली दल वालों कोई कमी नहीं है प्यार जां सत्कार देण दे विच। बिल्कुल बिल्कुल जी बिल्कुल बिल्कुल। और दूजी गल
ਬਹੁਤ ਸਾਰੇ ਲੀਡਰਾਂ ਨੇ ਕਦੇ ਕੋਈ ਬਹਾਨੇ ਬਣਾਏ, ਕਦੇ ਕੋਈ ਬਹਾਨੇ ਬਣਾਏ। ਮਹਿਜ ਚਰਨਜੀਤ ਸਿੰਘ ਅਟਵਾਲ ਇੱਕ ਇਸ ਤਰ੍ਹਾਂ ਦੇ ਸ਼ਖਸ ਸੀ ਜਿਨ੍ਹਾਂ ਨੇ ਪਾਰਟੀ ਦੇ ਸਾਹਮਣੇ ਕਦੇ ਸ਼ਿਕਵਾ ਵੀ ਨੀ ਕੀਤਾ, ਕਦੇ ਕਦੇ ਉਹਨਾਂ ਨੇ ਮੀਡੀਆ ਦੇ ਵਿੱਚ ਇਹ ਸ਼ਿਕਵਾ ਨੀ ਕੀਤਾ, ਕੋਈ ਨਹੀਂ ਆਇਆ ਇਸ ਤਰ੍ਹਾਂ ਦਾ ਬਿਆਨ। ਹਾਂ, ਕਿ ਕੋਈ ਜਿਹੜਾ ਅਕਾਲੀ ਦਲ ਦੇ ਵਿੱਚ ਆਹ ਨੁਕਸ ਹੈਗੇ ਆ, ਕੋਈ ਨੁਕਸਾਂ ਤੇ ਗੱਲ ਕੀਤੀ ਹੋਵੇ ਜਾਂ ਪਾਰਟੀ ਲੀਡਰਸ਼ਿਪ ਤੇ ਉਂਗਲੀ ਉਠਾਈ ਹੋਵੇ, ਇਸ ਤਰ੍ਹਾਂ ਦਾ ਕਦੇ ਕੋਈ ਸਵਾਲ ਨੀ ਪੈਦਾ ਹੋਇਆ। ਪਰ ਉਹਨਾਂ ਦਾ ਜਾਣਾ ਮੈਨੂੰ ਲੱਗਦਾ ਕਿ ਇਟਸ ਵੈਰੀ ਅਨਫਾਰਚੂਨੇਟ। ਪਰ ਦੂਜੇ ਪਾਸੇ ਗੱਲ ਕਰੀਏ, ਜਿਹੜੇ ਲੋਕ ਜਾਂਦੇ ਨੇ, ਚਾਹੇ ਆਪਾਂ ਦਿੱਲੀ ਵਾਲੇ ਸਰਸਾ ਸਾਹਿਬ ਦੀ ਗੱਲ ਕਰ ਲਈਏ, ਇੱਕ ਦਿਨ ਪਹਿਲਾਂ ਜਿਹੜੀ ਬੋਲੀ ਹੁੰਦੀ ਹੈ ਇਕਦਮ ਦੂਸਰੇ ਦਿਨ ਚੇਂਜ ਹੋ ਜਾਂਦੀ ਹੈ, ਐਸਾ ਕੀ ਹੋ ਜਾਂਦਾ ਜਾ ਕੇ ਜਾਂਦਿਆਂ ਸਾਰੇ ਨਾਲ? ਦੇਖੋ ਐਕਚੁਅਲੀ ਇਹ ਹੈਗਾ ਜੀ ਕਿ ਬੀਜੇਪੀ ਕੋਲ ਇੱਕ ਮਸ਼ੀਨ ਰੱਖੀ ਹੋਈ ਹੈ ਜੀ, ਹੈ ਜੀ, ਵਾਸ਼ਿੰਗ ਮਸ਼ੀਨ, ਜਿਹਦੇ ਵਿੱਚ ਮਤਲਬ ਜਿਹਾ ਜਿਹਾ ਮਰਜ਼ੀ ਬੰਦਾ ਚਲੇ ਜਾਵੇ ਉਹ ਵਾਸ਼ ਹੋ ਕੇ ਨਿਕਲੀ ਜਾਂਦਾ। ਤੇ ਜੇ ਵਾਸ਼ਿੰਗ ਮਸ਼ੀਨ ਚ ਕੋਈ ਪਾ ਰਿਹਾ ਨਾ, ਜੇ ਆਮ ਆਦਮੀ ਪਾਰਟੀ ਕਿਸੇ ਨੂੰ ਪਾ ਰਹੀ ਹੈ ਤਾਂ ਕੋਈ ਬੰਦਾ ਇਹਨਾਂ ਦੇ ਨਾਲ ਤੁਰਿਆ ਨੀ ਹੈਗਾ ਜੀ। ਇਹ ਨੀ ਹੈਗਾ ਵੀ ਛੱਡ ਕੇ ਚੰਨੀ ਨੂੰ ਗੇੜਾ ਦਿੱਤਾ ਤਾਂ ਚੰਨੀ ਇਹਨਾਂ ਨਾਲ ਚਲੇ ਗਿਆ, ਹੋਰ ਨੂੰ ਗੇੜਾ ਦਿੱਤਾ ਉਹ ਇਹਨਾਂ ਦੇ ਨਾਲ ਚਲੇ ਗਿਆ, ਨਾਲ ਨੂਲ ਵੀ ਇਹਨਾਂ ਦੇ ਕੋਈ ਗਿਆ, ਅਗਲਾ ਤਕੜੇ ਕੋਲੇ ਜਾਂਦਾ। ਤੇ ਜੇ ਹੁਣ ਬਲਬੀਰ ਸਿੰਘ ਸਿੱਧੂ ਆਮ ਆਦਮੀ ਪਾਰਟੀ ਚ ਨੀ ਆਏ, ਬੀਜੇਪੀ ਚ ਚਲੇ ਗਏ? ਨਹੀਂ, ਪਰ ਸਵਾਲ ਤਾਂ ਇਹ ਹੈਗਾ ਨਾ ਕਿ ਕਿਤੇ ਨਾ ਕਿਤੇ ਜਿਸ ਤਰ੍ਹਾਂ ਇੱਕ ਟਾਈਮ ਸੀ ਕਿ ਹਰ ਪਾਰਟੀਆਂ ਤੋਂ ਲੀਡਰ ਨਿਕਲ ਕੇ ਆਮ ਆਦਮੀ ਪਾਰਟੀ ਚ ਜਾਂਦੇ ਸੀ, ਅੱਜ ਜਿਹੜੇ ਹੈਗੇ ਆ ਉਹ ਹਾਲਾਤ ਨੀ ਰਹੇ ਹੈਗੇ। ਹਰ ਬੰਦੇ ਲੋਕਪ੍ਰਿਯਤਾ ਘਟੀ ਆ, ਕੀ ਕਾਰਨ ਆ ਜਾਂ ਲੋਕਾਂ ਦੀਆਂ ਉਮੀਦਾਂ ਜ਼ਿਆਦਾ ਨੇ ਆਮ ਆਦਮੀ ਤੋਂ? ਨਹੀਂ, ਉਮੀਦਾਂ ਜ਼ਿਆਦਾ ਨੀ ਜੀ, ਮੈਨੂੰ ਇਹ ਦੱਸ ਦਿਓ, ਤੁਹਾਡੇ ਸਰੋਤੇ ਦੱਸ ਦੇਣ ਕਿ ਇਹਨਾਂ ਨੇ ਕਰਿਆ ਕੀ ਹੈਗਾ ਹੁਣ ਤੱਕ। ਮੈਨੂੰ ਇੱਕ ਗੱਲ ਪਤਾ ਲੱਗੇ ਨਾ, ਦੇਖੋ ਲੋਕਾਂ ਨੂੰ ਕੀ ਚਾਹੀਦਾ ਹੈਗਾ, ਲੋਕਾਂ ਨੂੰ ਚਾਹੀਦੀਆਂ ਹੈਗੀਆਂ ਸਹੂਲਤਾਂ, ਲੋਕਾਂ ਨੂੰ ਚਾਹੀਦੀ ਹੈਗੀ ਡਿਵੈਲਪਮੈਂਟ, ਲੋਕਾਂ ਨੂੰ ਚਾਹੀਦਾ ਹੈਗਾ ਵਪਾਰ। ਦੇਖੋ ਵਪਾਰ ਦੇ ਨਾਂ ਤੇ ਵਪਾਰੀ ਵੱਲ ਕੇ ਛੱਡ ਕੇ ਜਾ ਰਹੇ ਆ, ਡਿਵੈਲਪਮੈਂਟ ਦੇ ਨਾਂ ਤੇ ਜੇ ਕੋਈ ਇੱਕ ਸੜਕ ਬਣੀ ਹੈ ਜਾਂ ਬਣਾਈ ਹੈ ਇਹਨਾਂ ਨੇ ਉਹ ਦੱਸ ਦਿਓ। ਔਰ ਜਿੱਥੋਂ ਤੱਕ ਇਹਨਾਂ ਨੇ ਸਭ ਤੋਂ ਵੱਧ ਝੂਠ ਤੂਫਾਨ ਤੋਲਿਆ, ਜਿਹੜੀ ਅਸੀਂ ਜਿਸ ਦਿਨ ਆਏ ਤਾਂ ਨਾਲ ਦੀ ਨਾਲ ਜਿਹੜਾ ਹੈਗਾ ਬਿਜਲੀ ਦੇ ਸਾਰੇ ਜਿੰਨੇ ਸਮਝੌਤੇ ਅਕਾਲੀ ਦਲ ਨੇ ਕੀਤੇ ਵੇ ਹੈਗੇ ਆ, ਅਸੀਂ ਉਹ ਸਾਰੇ ਪਹਿਲਾਂ ਆਉਂਦੇ ਉਹ ਰੱਦ ਕਰਾਂਗੇ। ਤੁਸੀਂ ਦੇਖੋ ਕਿ ਪਿਛਲੇ ਟਾਈਮ ਦੇ ਵਿੱਚ ਇੱਕੋ ਇੱਕ ਚੀਜ਼, ਤੁਸੀਂ ਉਹ ਤੋਂ ਪਹਿਲਾਂ ਟਾਈਮ ਦੇਖ ਲਓ ਜੈਲ ਸਾਹਿਬ, ਜਦੋਂ ਇੰਨਾ ਜ਼ਿਆਦਾ ਕੱਟ ਲੱਗਦੇ ਸੀ, ਪੰਜਾਬ ਦੇ ਵਿੱਚ ਇੰਡਸਟਰੀ ਚੱਲ ਨੀ ਸੀ ਸਕਦੀ, ਅੱਜ ਉਹੀ ਹਾਲਾਤ ਮੁੜਨੇ ਸ਼ੁਰੂ ਹੋ ਗਏ। ਅੱਜ ਤੁਸੀਂ ਕਹਿੰਦੇ ਆ 7 ਵਜੇ ਅਸੀਂ ਜੀ ਉਹ ਚਲਾਵਾਂਗੇ ਤੇ 2 ਵਜੇ ਛੁੱਟੀ ਕਰਾਂਗੇ, ਤੇ ਇਹਦਾ ਮਤਲਬ ਇਹ ਜਿਹੜਾ ਹੈਗਾ ਕਿੱਧਰ ਨੂੰ ਜਾ ਰਿਹਾ ਹੈਗਾ। ਤੁਸੀਂ ਇਲੈਕਸ਼ਨ ਖਤਮ ਹੋਣ ਦੋ ਤੇ ਬਾਅਦ ਦੇਖੋ ਪੜਾਕੇ ਪੈਂਦੇ, ਜਿਹੜੇ ਲੋਕ ਮਾੜੇ ਮੋਟੇ ਰਹਿ ਗਏ ਨਾ ਉਹ ਵੀ ਦੱਸ ਦੇਣਗੇ ਤੁਹਾਨੂੰ ਕਿ ਜਿਹੜਾ ਹੈਗਾ ਆਮ ਆਦਮੀ ਪਾਰਟੀ ਦੇ ਨਾਲ ਜਿੰਨੀ ਛੇਤੀ ਲੱਗੇ ਸੀ ਉਹ ਤੋਂ ਦੁੱਗਣੀ ਛੇਤੀ ਜਿਹੜਾ ਹੈਗਾ ਹਟ ਰਹੇ ਆ। ਪਰ ਇਹਦੇ ਵਿੱਚ ਥੋੜੀ ਲਾਰਨੀ ਸਾਹਿਬ, ਇਹਦੇ ਵਿੱਚ ਦੋ ਚੀਜ਼ਾਂ ਨੇ ਤਾਰਨੀ ਸਾਹਿਬ, ਇੱਕ ਮਿੰਟ, ਇਹਦੇ ਵਿੱਚ ਦੋ ਚੀਜ਼ਾਂ ਨੇ। ਇੱਕ ਤਾਂ ਇਹ ਹੈ ਕਿ ਆਮ ਆਦਮੀ ਪਾਰਟੀ ਨੇ, ਚਲੋ ਮੈਂ ਥੋੜੀ ਗੱਲ ਨਾਲ ਸਹਿਮਤ ਹੁੰਦਾ ਵੀ ਲੋਕਾਂ ਨਾਲ ਵਾਅਦੇ ਵੱਡੇ ਵੱਡੇ ਕਰ ਲਏ, ਲੋਕ ਬਹਿਕਾਵੇ ਚ ਆ ਗਏ ਜਾਂ ਲੋਕਾਂ ਨੂੰ ਲੱਗਿਆ ਕਿ ਇਹ ਵਧੀਆ ਕਰਨਗੇ, ਪਰ ਕਿਤਨੋ ਕਿਤੇ ਵੀ ਤਾਂ ਤੁਹਾਨੂੰ ਮੰਨਣਾ ਪਏਗਾ ਨਾ ਕਿ ਜਿਹੜੀਆਂ ਤੁਹਾਡੀਆਂ ਸਰਕਾਰਾਂ ਸੀ, ਚਾਹੇ ਕਾਂਗਰਸ ਸੀ ਚਾਹੇ ਅਕਾਲੀ ਦਲ ਦੀ ਸੀ, ਲੋਕ ਉਹਨਾਂ ਤੋਂ ਦੁਖੀ ਵੀ ਬਹੁਤ ਸੀਗੇ। ਇਸ ਕਰਕੇ ਵੀ ਤਾਂ ਇਹ ਬਦਲਾ ਆਇਆ, ਕੀ ਕਹਿੰਦੇ ਇਹਦੇ ਉੱਤੇ, ਕੀ ਕਹੋਗੇ? ਦੇਖੋ ਜੀ, ਇਹ ਗੱਲਾਂ ਮੇਰੀਆਂ ਜਿਹੜੀਆਂ ਹੈਗੀਆਂ ਨਾ, ਇੱਕ ਆਮ ਜਿਹੜਾ ਲੇਮੈਨ ਹੈਗਾ ਉਹਦੀ ਹੋਰ ਗੱਲ ਹੁੰਦੀ ਹੈ, ਜਿਹੜਾ ਸਾਡੇ ਵਰਗਾ ਥੋੜਾ ਜਿਹਾ ਪੜ੍ਹਦਾ ਲਿਖਦਾ ਰਹਿੰਦਾ ਅਖਬਾਰਾਂ ਅਖਬੂਰਾਂ ਨੂੰ, ਉਹਦੀ ਕੋਈ ਹੋਰ ਹੁੰਦੀ ਹੈਗੀ ਆ। ਪੰਜਾਬ ਤੋਂ ਇਲਾਵਾ ਸਾਰਾ ਜਿਹੜਾ ਹੈਗਾ ਦੁਨੀਆ ਇਸ ਚੀਜ਼ ਦੇ ਉੱਤੇ ਤੁਲੀ ਬੈਠੀ ਸੀ ਕਿ ਕਿਸਾਨਾਂ ਦੇ ਖਿਲਾਫ ਜਿਹੜੇ ਹੈਗੇ ਆ ਕਾਲੇ ਕਾਨੂੰਨ ਪਾਸ ਹੋਏ ਆ, ਔਰ ਇੱਕ ਸਾਲ ਦੇ ਵਿੱਚ ਕਿੰਨਾ ਹੀ ਕਿਸਾਨ ਜਿਹੜਾ ਹੈਗਾ ਦਿੱਲੀ ਸਿੰਧੂ ਬਾਰਡਰ ਤੇ ਔਰ ਟਿੱਕਰੀ ਬਾਰਡਰ ਤੇ ਉਹਨਾਂ ਦੀਆਂ ਮੌਤਾਂ ਹੋਈਆਂ, ਠੀਕ ਹੈ? ਕੀ ਮੋਰਚਾ ਸੀ ਉਹ? ਕਿ ਅਸੀਂ ਕਾਰਪੋਰੇਟਾਂ ਦੇ ਅਗੇਂਸਟ ਹੈ, ਇਹੀ ਸੀ, ਇਹੀ ਸੀ।
ਇਹੀ ਸੀ ਪਰ ਸ਼ੁਰੂਆਤ ਦੇ ਵਿੱਚ ਤੁਸੀਂ ਵੀ ਸਾਥ ਦਿੱਤਾ ਉਹਨਾਂ ਦਾ, ਦੁੱਖ ਤਾਂ ਅਗਲਿਆਂ ਨੂੰ ਉਦੋਂ ਹੋਇਆ ਨਾ, ਤੁਹਾਡੇ ਤੇ ਵੀ ਤਾਂ ਨਾਰਾਜ਼ਗੀ ਹੈ ਕਿਸਾਨ ਦੀ। ਨਹੀਂ ਤੁਸੀਂ ਉਹ ਛੱਡਦੇ ਹੋ ਹੁਣ ਗੱਲ ਨੂੰ, ਉਹ ਤਾਂ ਗੱਲ ਖਤਮ ਹੋ ਗਈ। ਮੈਂ ਇਹ ਕਹਿਣਾ ਕਿ ਉਹ ਕਿਸਾਨ ਜਿਹੜੇ ਮਰਨ ਨੂੰ ਤਿਆਰ ਸੀ, ਜਿਹੜੇ ਕਿਸਾਨਾਂ ਨੇ ਇੱਕ ਸਾਲ ਉੱਤੇ ਬਾਰਡਰਾਂ ਤੇ ਕੱਟੇ ਆ, ਜਿਸ ਦਿਨ ਉਹ ਮੋਗੇ ਦੇ ਵਿੱਚ ਉਹ ਸੈਲੋ ਤੇ ਉਹਨੇ 20 ਰੁਪਏ ਵੱਧ ਦੇਣੇ ਸ਼ੁਰੂ ਕੀਤੇ ਹਰ ਜਿਮੀਦਾਰ ਦੀ ਟਰਾਲੀ ਜਿਹੜੀ ਹੈਗੀ ਉੱਥੇ ਪਹੁੰਚੀ। ਨਹੀਂ ਪਰ ਇਹ ਗੱਲ ਜਿਮੀਦਾਰ ਵੀ ਇਸ ਚੀਜ਼ ਨੂੰ ਮੰਨਦੇ ਨੇ ਵੀ ਗਲਤ ਹੈ, ਪਰ ਦੂਸਰੇ ਪਾਸੇ ਇਹ ਵੀ ਤਾਂ ਹੈ ਨਾ ਵੀ ਸਾਡਾ ਸਿਸਟਮ ਇਹਦਾ ਮਤਲਬ ਉਸ ਲੈਵਲ ਦਾ ਨਹੀਂ ਹੈ। ਕਿਸਾਨ ਕਰਜ਼ਾਈ ਇੰਨਾ ਹੋ ਗਿਆ ਜਿੱਥੇ 4 ਰੁਪਏ ਵੱਧ ਲੱਭਦੇ ਨੇ, ਸਮੇਂ ਤੇ ਮਿਲਦੇ ਨੇ, ਤੇ ਇਹ ਵੀ ਇੱਕ ਇਹਦਾ ਪੱਖ ਆ ਨਾ ਧਰਨੀ ਸਾਹਿਬ। ਇਹ ਬਿਲਕੁਲ ਸਹੀ ਗੱਲ ਹੈਗੀ ਹੈ। ਦੇਖੋ ਕਿਸਾਨ ਵਾਲੀ ਗੱਲ ਤਾਂ ਹੁਣ ਜਿੱਥੇ ਤੁਸੀਂ ਹੁਣ ਬਾਕੀ ਉਹ ਗੱਲਾਂ ਕੀਤੀਆਂ ਹੈਗੀਆਂ, ਇਹ ਕਹਿੰਦੇ ਆ ਕਿ ਅਸੀਂ ਜਿਹੜਾ ਹੈਗਾ ਕਿਸਾਨਾਂ ਦੀ ਸਭ ਤੋਂ ਵੱਧ ਬਾਂਹ ਫੜੀ ਹੈ। ਤੁਸੀਂ ਮੈਨੂੰ ਦੱਸ ਦਿਓ ਕਿ ਹੁਣ ਆ ਡਰਾਮਾ ਕੀਤਾ ਇਹਨਾਂ ਨੇ ਕਿ ਕਿਸਾਨਾਂ ਨੂੰ ਜਿਹੜਾ ਹੈਗਾ ਫਸਲ ਖੇਤ ਚ ਪੈਸੇ ਖਾਤੇ ਚ ਪੈਸੇ ਖਾਤੇ, ਤੁਸੀਂ ਵੇਖਿਆ ਹੋਣਾ ਕਿ ਉਹ ਇੱਕ ਉਹ ਦਿਖਾ ਰਹੇ ਸੀ ਉੱਥੇ ਦਾ ਫਾਜ਼ਿਲਕਾ ਦਾ, ਫਾਜ਼ਿਲਕਾ ਦੇ ਉਹ ਜਿਹੜੇ ਇਹਨਾਂ ਦੇ ਹੈਗੇ ਐਮ ਐਲ ਏ ਜਿਹੜੇ ਹੈਗੇ ਇਹਨਾਂ ਤੇ ਦੁਆ ਰਹੇ ਸੀ ਆਪਣੇ ਸੀ ਐਮ ਸਾਹਿਬ ਤੋਂ। ਉਹਨਾਂ ਦੇ ਵਿੱਚ ਇੱਕ ਚੈੱਕ ਮੈਂ ਦੇਖ ਰਿਹਾ ਸੀ 120,000 ਰੁਪਏ ਦਾ। ਮੈਂ ਕਿਹਾ ਵੀ ਯਾਰ ਵੀ ਇਹਨਾਂ ਦਾ, ਮੈਂ ਤੁਹਾਨੂੰ ਇੱਕ ਹਿਡਨ ਗੱਲ ਦੱਸਦਾ ਜੀ, ਇਹ ਜਿਹੜਾ ਖਰਾਬਾ ਵੀ ਦੇ ਰਹੇ ਹੈਗੇ ਆ ਨਾ, ਤੁਸੀਂ ਦੇਖ ਲਿਓ ਆਉਣ ਵਾਲੇ ਦਿਨਾਂ ਦੇ ਵਿੱਚ ਹੋਊਗਾ ਕਿ 5 ਏਕੜ ਤੋਂ ਥੱਲੇ ਵਾਲੇ ਨੂੰ ਦੇਣਗੇ। ਕਾਰਨ ਕੀ ਹੈ ਦਾਦਾ ਜੀ? ਖਰਾਬਾ ਵੀ ਨੀ ਮਿਲਦਾ। ਕਾਰਨ ਹੈ ਜੀ, ਕਾਰਨ ਕੀ ਹੈ ਦਾ? ਉਹ ਸਰ ਜੇ ਤੁਹਾਡੀ ਜੇਬ ਚ ਪੈਸੇ ਹੀ ਨੀ ਹੈਗੇ ਦਊਗੇ ਕੀ? ਮੈਨੂੰ ਇਹ ਤਾਂ ਦੱਸੋ, ਦੇਖੋ ਇਹਨਾਂ ਇੱਕ ਡਰਾਮਾ ਹੈ, 1,20,000 ਦਾ ਜਿਹੜਾ ਉਹ ਚੈੱਕ ਸੀ ਜੀ, ਉਹ ਨਾ ਪੁਰਾਣੇ ਮਤਲਬ ਉਹ ਜਿਹੜਾ ਹੈਗਾ ਕੱਚੇ ਮਕਾਨ ਦਾ ਸੀ ਜੀ, ਉਹ ਪੈਸੇ ਜਿਹੜੇ ਸੀ ਉਹ ਕੱਚੇ ਮਕਾਨ ਦੇ ਸੀ, ਉਹ ਮੈਂ ਬਾਅਦ ਚ ਵੈਰੀਫਾਈ ਕੀਤਾ। ਤੇ ਤੁਹਾਡਾ ਕਹਿਣਾ ਵੀ ਉਹ ਫਸਲ ਦੀ ਨੁਕਸਾਨੀ ਦੇ ਨਹੀਂ ਸੀਗੇ? ਹਾਂਜੀ, ਫਸਲ ਦੀ ਨੁਕਸਾਨੀ ਦਾ ਪਤਾ ਨਹੀਂ ਸੀ, ਉਹ ਖਰਾਬੇ ਦੇ ਨਹੀਂ ਸੀ। ਸਰਕਾਰਾਂ ਕਿਉਂ ਕਰਦੀਆਂ ਨੇ, ਪੈਸਾ ਕਿਤੋਂ ਆਉਂਦਾ ਤੇ ਲਗਾਇਆ ਕਿਉਂ ਕਿ ਦੂਸਰੇ ਪਾਸੇ ਜਾਂਦਾ? ਫਿਰ ਬਿਲਕੁਲ ਬਿਲਕੁਲ ਫਿਰ ਬੀਜੇਪੀ ਵੀ ਤਾਂ ਜੰਗਾੜਾ ਇਸੇ ਕਰਕੇ ਮਾਰਦੀ ਆ ਵੀ ਅਸੀਂ ਤਾਂ ਪੈਸੇ ਹੋਰ ਹੱਡ ਚ ਦਿੰਦੇ ਆ। ਇਹ ਜਾਂ ਤਾਂ ਤੁਹਾਡੀ ਸਰਕਾਰ ਤੇ ਵੀ ਲੱਗਦੇ ਰਹੇ ਨੇ ਧਰਨੀ ਸਾਹਿਬ। ਦੇਖੋ ਗੱਲ ਇਹ ਹੈਗੀ ਆ ਜੀ ਕਿ ਸਾਡੇ ਟਾਈਮਾਂ ਦੇ ਵਿੱਚ ਜੀ ਲੋਕਾਂ ਨੂੰ ਤਾਂ ਮਿਲਦਾ ਸੀ ਨਾ ਸਭ ਕੁਛ? ਨਹੀਂ, ਲੋਕਾਂ ਨੂੰ ਤਾਂ ਮਿਲਦਾ ਸੀ, ਪਰ ਜਿਸ ਪਰਪਸ ਲਈ ਪੈਸਾ ਆਉਂਦਾ, ਅਗਰ ਉਸ ਪਰਪਸ ਲਈ ਨਾ ਵਰਤਿਆ ਜਾਵੇ, ਨਾ ਲਗਾਇਆ ਜਾਵੇ, ਸਰਕਾਰਾਂ ਨੇ ਤੁਸੀਂ ਵੀ ਸਮਝਦਾ ਉੱਪਰੋਂ ਗ੍ਰਾਂਟਾਂ ਰੁਕ ਜਾਣਗੀਆਂ ਤੁਹਾਡੀਆਂ। ਨਹੀਂ, ਇਹ ਦੇਖੋ ਸਰਕਾਰਾਂ ਨੇ ਦੇਖਣਾ ਹੁੰਦਾ ਕਿ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਪੈਸੇ ਨੂੰ ਕਿਸ ਤਰ੍ਹਾਂ ਯੂਟੀਲਾਈਜ਼ ਕਰਨਾ ਹੈਗਾ। ਬਹੁਤ ਦੇਖੋ ਕਿਸਾਨ ਜਿਹੜੀ ਸਰਕਾਰ ਹੈ ਕੋਈ ਐਸੀ ਚੀਜ਼ ਤਾਂ ਹੈ ਨੀ ਵੀ ਜਿਹਦੇ ਵਿੱਚ ਤੁਸੀਂ ਮਤਲਬ ਦੇਖੋ ਨਾ, ਮੈਂ ਛੋਟੀ ਜਿਹੀ ਗੱਲ ਕਰਾਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਹਾਂਜੀ, ਇਹਦੇ ਵਿੱਚ ਗੁਰਦੁਆਰਾ ਸਾਹਿਬਾਨ ਬਿਲਕੁਲ ਇਹਨਾਂ ਦੀ ਵੀ ਇਨਕਮ ਹੈ ਜੀ, ਜੀ ਇਨਕਮ ਦੇ ਵਿੱਚੋਂ ਜਿਹੜਾ ਹੈਗਾ ਉਸ ਗੁਰਦੁਆਰਾ ਸਾਹਿਬਾਨ ਦੇ ਜਿੰਨੇ ਮੁਲਾਜ਼ਮ ਹੁੰਦੇ ਆ ਉਹਨਾਂ ਦੀ ਤਨਖਾਹ ਜਾਂਦੀ ਹੈ। ਪਰ ਮੈਂ ਤੁਹਾਡੇ ਗਿਆਨ ਵਾਸਤੇ ਦੱਸ ਦਵਾਂ, ਬਹੁਤ ਸਾਰੇ ਗੁਰਦੁਆਰਾ ਸਾਹਿਬਾਨ ਇਹੋ ਜਿਹੇ ਹੈਗੇ ਆ ਜਿਹਨਾਂ ਦੀ ਆਮਦਨ ਬਹੁਤ ਜ਼ਿਆਦਾ ਘੱਟ ਹੈਗੀ ਹੈ, ਔਰ ਉਹਨਾਂ ਦੀ ਆਮਦਨ ਉਹਨਾਂ ਦਾ ਜਿਹੜਾ ਹੈਗਾ ਤਨਖਾਹ ਹੈ ਜਿਹੜੀ ਉਹ ਜਿਹੜੇ ਉਹਦੇ ਨਾਲ ਵੱਡੇ ਗੁਰਦੁਆਰਾ ਸਾਹਿਬਾਨ ਹੈਗੇ ਉਹਨਾਂ ਦੇ ਵਿੱਚ ਉਹਨਾਂ ਦੇ ਖਾਤਿਆਂ 'ਚ ਜਾਂਦੀ ਹੈ। ਹਾਂਜੀ, ਖਾਤਿਆਂ 'ਚ ਜਾਂਦੀ ਹੈ। ਜੇ ਹੁਣ ਤੁਸੀਂ ਕੱਲ ਨੂੰ ਕਹੋ ਵੀ ਲਓ ਜੀ ਫਤਿਹਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਦੀ ਜਿਹੜੀ ਹੈਗੀ ਆ ਤਨਖਾਹ ਰਾਣਮਾ ਗੁਰਦੁਆਰੇ ਨੂੰ ਕਿਉਂ ਪੈਸਾ ਜਾ ਰਿਹਾ, ਗੁਰਦੁਆਰੇ ਨੂੰ ਕਿਉਂ ਦਿੱਤੀ ਗਈ ਹੈ? ਸੋ ਇਹ ਤਾਂ ਸਰਕਾਰਾਂ ਨੇ ਦੇਖੋ, ਇਹ ਹੁੰਦੀ ਹੈ ਮੈਨੇਜਮੈਂਟ, ਤੁਹਾਡੀ ਮੈਨੇਜਮੈਂਟ ਕਿਵੇਂ ਕਰਨੀ ਹੈਗੀ ਹੈ ਸਵਾਲ, ਤਾਂ ਮੈਨੇਜਮੈਂਟ ਤੋਂ ਬਾਅਦ ਆਊਟਕਮ ਕੀ ਹੈਗੀ ਹੈ ਲੋਕਾਂ ਦੀ? ਪਰ ਫਿਰ ਥੋੜਾ ਜਿਹਾ ਜਿਹੜੀਆਂ ਪਾਲਿਸੀਜ਼ ਬਣਦੀਆਂ ਨੇ ਧਾਰਨੀ ਸਾਹਿਬ ਉਹਦੇ ਵਿੱਚ ਫਰੀ ਹੈਂਡ ਦੇ ਦੇਣਾ ਚਾਹੀਦਾ। ਸਟੇਟ ਸਟੇਟ ਵੀ ਤਾਂ ਉਸੇ ਮੁਲਕ ਦੀ ਸਟੇਟ ਆ, ਸਰਕਾਰਾਂ ਨੂੰ ਥੋੜਾ ਜਿਹਾ ਫਰੀ ਹੈਂਡ ਦੇ ਦੇਣਾ ਚਾਹੀਦਾ ਫਿਰ। ਕਿਸ ਗੱਲ ਤੇ ਜੀ? ਤੇ ਜਿਸ ਤਰ੍ਹਾਂ ਵੀ ਮੰਨ ਲਓ ਜੇ ਇਸ ਕੰਮ ਲਈ ਪੈਸਾ ਤੁਹਾਨੂੰ ਚਾਹੀਦਾ ਆ, ਜੇ ਇਸ ਤੋਂ ਕਿਸੇ ਜਗ੍ਹਾ ਲੋੜ ਨਾਲੋਂ ਜ਼ਿਆਦਾ ਚਾਹੀਦਾ, ਇਹ ਪੈਸਾ ਚੁੱਕ ਕੇ ਉੱਥੇ ਯੂਜ਼ ਕਰ ਲਓ, ਇੰਨਾ ਕੁ ਤਾਂ ਫੇਥ ਹੋਣਾ ਚਾਹੀਦਾ ਨਾ ਸਰਕਾਰਾਂ ਤੇ। ਨਹੀਂ, ਫੇਥ ਤਾਂ ਹੁੰਦਾ ਹੈਗਾ ਜੇ ਉਹ ਫੇਥ ਨੂੰ ਬਣਾ ਕੇ ਰੱਖੇ ਕੋਈ, ਠੀਕ ਹੈ ਨੀ? ਪਿਛਲੇ ਟਾਈਮਾਂ ਦੇ ਵਿੱਚ ਕਾਂਗਰਸ ਕੀ ਕਰਦੀ ਰਹੀ, ਆਮ ਆਦਮੀ ਪਾਰਟੀ ਕੀ ਕਰਦੀ, ਮਨਰੇਗਾ ਦੇ ਪੈਸੇ ਦਾ ਰੌਲਾ ਪੈਂਦਾ ਰਿਹਾ ਕੇਂਦਰ ਦਾ। ਹਾਂ ਬਿਲਕੁਲ ਬਿਲਕੁਲ, ਹੁਣ ਜੇ ਉਹ ਤੁਸੀਂ ਮਿਸਯੂਜ਼ ਕਰੋਗੇ ਉਹਦੇ ਵਿੱਚ ਕਿੰਨੀ ਕਪੜੇਬਾਜ਼ੀ ਹੋਈ, ਕਿੰਨੇ ਕਰੋੜਾਂ ਅਰਬਾਂ ਦੀ ਕਪੜੇਬਾਜ਼ੀ ਹੋਈ ਸਾਹਮਣੇ ਆ, ਫਿਰ ਪੁੱਛਣਾ ਤਾਂ ਹੈ ਹੀ ਹੈ ਨਾ ਜੀ, ਜਿਹੜਾ ਬੰਦਾ ਆਪਣੇ ਹੱਥ ਨਾਲ ਪੈਸੇ ਦਿੰਦਾ ਉਹ ਤਾਂ ਪੁੱਛੂ।
ਤਰਨੀ ਸਾਹਿਬ, ਜਿਹੜਾ ਸਰਕਾਰ ਨੇ ਗਿਰਦਾਵਰੀ ਕਰਾਈ ਆ, ਸਰਕਾਰ ਦਾਵਾ ਕਰ ਰਹੀ ਆ ਕਿ ਸਮੇਂ ਦੇ ਨਾਲ ਮੁਆਵਜ਼ਾ ਜਿਹੜਾ ਮਿਲੇਗਾ, ਇਹ ਨਹੀਂ ਹੈ ਕਿ ਪਿਛਲੀਆਂ ਸਰਕਾਰਾਂ ਵੇਲੇ ਲਟਕ ਜਾਂਦਾ ਸੀ ਕੰਮ ਤੇ ਕਹਿੰਦੇ ਇਸ ਵਾਰ ਨਾਲ ਦੀ ਨਾਲ ਮੁਆਵਜ਼ਾ ਦੇਣਾ। ਹੁਣ ਤੁਸੀਂ ਵੀ ਕਿਹਾ ਵੀ ਫਾਜ਼ਿਲਕਾ ਦੇ ਵਿਧਾਇਕ ਜਿਹੜੇ ਨੂੰ ਚੈੱਕ ਵੀ ਦੇ ਰਹੇ ਨੇ, ਪਰ ਜਿੰਨੀ ਤੇਜ਼ੀ ਨਾਲ ਇਸ ਵਾਰੀ ਕੰਮ ਹੋਇਆ ਇਹਨੂੰ ਕਿਸ ਤਰ੍ਹਾਂ ਦੇਖਦੇ ਹੋ? ਗੁਰਬਰੀਤ ਜੀ, ਕਹਿਣ ਨੂੰ ਤਾਂ ਕੁਛ ਨੀ ਲੱਗਦਾ ਹੈਗਾ, ਮੇਰਾ ਕਿਹੜਾ ਮੂੰਹ ਫੱਟ ਜੂਗਾ ਜੇ ਮੈਂ ਤੁਹਾਨੂੰ ਕਹਿ ਦਵਾ ਵੀ ਮੈਂ ਤੁਹਾਨੂੰ 5 ਕਰੋੜ ਰੁਪਇਆ ਦਊਂਗਾ ਕੱਲ ਨੂੰ। ਠੀਕ ਹੈ, ਨਹੀਂ ਜੀ, ਨਾ ਹੁਣ ਤੱਕ ਕੋਈ ਗਿਰਦੌਰੀ ਹੋਈ ਹੈਗੀ ਹੈ ਜੀ, ਨਾ ਹੀ ਕਿਸੇ ਨੂੰ ਮੁਆਵਜ਼ਾ ਦਿੱਤਾ ਗਿਆ ਹੈਗਾ ਪਿਛਲੇ। ਤੁਸੀਂ ਸਿੰਪਲ ਸਰਕਾਰੀ ਦਾਅਵਿਆਂ ਚ ਫਿਰ ਕੀ ਦਾਵਾ ਫਿਰ ਜੇ ਉਹ ਤਾਂ ਦਾਅਵੇ ਤਾਂ ਬਹੁਤ। ਮੈਂ ਸਿੰਪਲ ਗੱਲ ਕਰਦਾ, ਮੈਂ ਕਹਿੰਦਾ ਤੁਸੀਂ ਬਜਟ ਚੱਕ ਲਓ, ਲੋਕਾਂ ਨੂੰ ਦੱਸ ਦਿਓ ਪੜ੍ਹ ਕੇ ਵੀ ਐਗਰੀਕਲਚਰ ਵਾਸਤੇ ਕਿੰਨਾ ਪੈਸਾ ਰੱਖਿਆ ਗਿਆ ਹੈਗਾ। ਉਹ ਐਗਰੀਕਲਚਰ ਵਾਸਤੇ ਜਿਹੜਾ ਪੈਸਾ ਰੱਖਿਆ ਗਿਆ ਹੈਗਾ, ਠੀਕ ਹੈ ਨੀ, ਉਸ ਦੇ ਵਿੱਚੋਂ ਜੇ ਇਹ ਪੈਸੇ ਦੇ ਦਿੱਤੇ ਜਾਣ, ਠੀਕ ਹੈ। ਮੇਰੇ ਮੈਂ ਨਾ ਕੈਲਕੂਲੇਸ਼ਨ ਕੀਤੀ ਸੀ, ਇਹਨਾਂ ਨੇ 100+ ਪਿੰਡਾਂ ਨੂੰ, ਸ਼ਾਇਦ 26 ਪਿੰਡਾਂ ਨੂੰ ਮੁਆਵਜ਼ਾ ਦਿੱਤਾ ਸੀ, ਉਸਦੀ ਕੈਲਕੂਲੇਸ਼ਨ ਵੀ ਕੀਤੀ ਸੀ ਜੀ। ਉਹ ਜਿਹੜੀ ਹੈਗੀ ਆ 30,000 ਰੁਪਏ ਪਰ ਪਿੰਡ ਬੈਠਦਾ ਸੀ ਜੀ। ਜੇ ਆਪਾਂ ਕੈਲਕੂਲੇਸ਼ਨ ਕਰਦੇ ਹਾਂ 30,000 ਰੁਪਏ ਪਰ ਪਿੰਡ, ਠੀਕ ਆ, ਜਿਹੜੀ 11,50,00,000 ਰੁਪਏ ਸ਼ਾਇਦ ਇਹਨਾਂ ਨੇ ਜਾਰੀ ਕੀਤੀ ਸੀ ਮੌਤ, 11 ਉਹਦੇ ਚੋ 6 something ਕਰੀ ਹੈ ਜੀ। ਹਾਂ, ਬਾਕੀ ਹਾਲੇ ਰੋਕੀ ਆ ਉਹ, 11 ਵੀ ਕਰ ਲਓ, 11 ਨੂੰ ਉਹਦੇ ਨਾਲ ਤਕਸੀਮ ਕਰ ਲਓ, ਸਿੰਪਲ ਗੱਲ ਹੈ ਜੀ ਜੀ। ਇਹ ਤਾਂ ਜ਼ਰੂਰੀ ਨਹੀਂ ਧਾਰਨੀ ਸਾਹਿਬ ਜੇ ਆਪਾਂ ਇਸ ਤਰ੍ਹਾਂ ਪੈਸਾ ਗਿਣੀਏ। ਹੁਣ ਮੋਦੀ ਸਾਹਿਬ ਜਿਹੜੇ ਉਹ 6,000 ਰੁਪਇਆ ਪਾਉਂਦੇ ਨੇ ਕਿਸਾਨਾਂ ਦੇ ਖਾਤੇ ਚ, ਤੇ ਜਦੋਂ ਦੀ ਗਿਣਤੀ ਕਰਦੇ ਆ ਅਰਬਾਂ ਖਰਬਾਂ ਚ ਚਲੀ ਜਾਂਦੀ ਹੈ, ਤੇ ਇਹ ਜਿਹੜਾ 11 ਕਰੋੜ ਰੁਪਇਆ ਹੋ ਸਕਦਾ ਵੀ ਜਿਹੜੇ ਜ਼ਿਆਦਾ ਪ੍ਰਭਾਵਿਤ ਪਿੰਡ ਨੇ ਉਹਨਾਂ ਲਈ ਜਾਰੀ ਕੀਤਾ ਗਿਆ ਹੋਵੇ। ਸਰ ਜਿਹੜੇ ਜ਼ਿਆਦਾ ਪ੍ਰਭਾਵਿਤ ਪਿੰਡ ਹੈਗੇ ਆ, ਇਹਨਾਂ ਦੀ ਕੋਈ ਵਿਜ਼ਨ ਹੀ ਨਹੀਂ ਹੈਗਾ, ਕੋਈ ਸਕੀਮ ਹੀ ਨਹੀਂ ਹੈਗੀ। ਤੁਸੀਂ ਮੈਨੂੰ ਇੱਕ ਗੱਲ ਦੱਸੋ ਲੋ, ਪਿਛਲੇ ਦਿਨਾਂ ਦੇ ਵਿੱਚ ਇੱਕ ਉਹ ਆਇਆ ਜਿਹੜਾ ਸਾਈਕਲੋਨ ਜਿਹਨੂੰ ਕਹਿੰਦੇ ਹੈਗੇ ਆ, ਤੂਫਾਨ, ਪਿੰਡਾਂ ਦੇ ਪਿੰਡ ਜਿਹੜੇ ਹੈਗੇ ਆ, ਦਰਖਤਾਂ ਦੇ ਦਰਖਤ, ਬਾਗਾਂ ਦੇ ਬਾਗ ਪੱਟ ਕੇ ਲੈ ਗਿਆ। ਬਿਲਕੁਲ, ਉਹਨਾਂ ਨੂੰ ਕਿਸ ਤਰ੍ਹਾਂ ਕੈਲਕੂਲੇਸ਼ਨ ਕਿਹਨੇ ਕੀਤਾ? ਚੱਲ ਛੱਡੋ ਇਸ ਗੱਲ ਨੂੰ, ਵੀ ਮੈਂ ਕਹਿੰਦਾ ਤੁਸੀਂ ਕਹਿੰਦੇ ਆ ਗਿਰਦਾਵਰੀ ਕਰਾਉਣਗੇ ਜੀ, ਗਿਰਦਾਵਰੀ ਕਰਾਉਣਗੇ, ਕਦ ਕਰਾਉਣਗੇ, ਕਦ ਦੇਣਗੇ, ਉਹ ਤਾਂ ਕਹਿੰਦੇ ਹੋ ਚੁੱਕੀ ਹੈ ਜੀ ਗਿਰਦਾਵਰੀ, ਤੁਸੀਂ ਕਹਿੰਦੇ ਹੋ ਕਰਾਉਣ ਦੀ ਗੱਲ ਕਰਦੇ ਹੋ, ਧਾਰਨੀ ਦਾ ਮਿਲ ਗਏ ਤੁਹਾਨੂੰ ਪੈਸੇ, ਤੁਹਾਨੂੰ ਮਿਲ ਗਏ, ਚਲੋ ਨਹੀਂ, ਮੇਰਾ ਤਾਂ ਨੁਕਸਾਨ ਨੀ ਹੋਇਆ, ਮੈਂ ਖੇਤੀ ਨੀ ਨਾ ਜੀ ਕਰਦਾ ਹੁਣ। ਚਲੋ ਚਲੋ, ਮੇਰੇ ਤਾਂ ਮੇਰੇ ਤਾਂ ਦੁੱਖ ਪੈਨਲ ਟੁੱਟੇ ਨੇ ਤੁਸੀਂ ਆਪਣੇ ਇਹਦੇ ਨਾਲ, ਤੁਹਾਡੇ ਤੂਫਾਨ ਦੇ ਨਾਲ, ਜੇ ਉਹਦਾ ਕੋਈ ਮੁਆਵਜ਼ਾ ਮਿਲਿਆ ਤਾਂ ਮੈਨੂੰ ਦਵਾ ਦਿਓ। ਚਲੋ ਸਰ, ਮੈਨੂੰ ਤਾਂ ਮਿਲੇ ਨੀ ਹੈਗੇ ਹਾਲੇ ਤੱਕ ਜੀ। ਨੰਬਰ 1, ਨੰਬਰ 2, ਅੱਛਾ ਮੈਨੂੰ ਤੁਹਾਡੇ ਬੜੇ ਸੋਰਸ ਹੈਗੇ, ਤੁਸੀਂ RTI ਪਾ ਕੇ ਪਤਾ ਕਰੋ ਕਿ ਪਿਛਲਾ ਜਿਹੜਾ GB ਦਾ ਖਰਾਬਾ ਸੀ ਉਹ ਮਿਲ ਗਿਆ ਲੋਕਾਂ ਨੂੰ। ਗੱਲਾਂ ਦਾ ਕੜਾ ਬਣਾਉਣਾ ਹੋਵੇ ਫਿਰ ਮਿੱਠਾ ਖੁੱਲੇ ਹੱਥ ਨਾਲ ਪਾਈਦਾ ਹੁੰਦਾ, ਉਹ ਪਾਰਟੀ ਹੋਰ ਹੈ ਧਾਰਨੀ ਸਾਹਿਬ। ਇਹ ਸਾਰਾ ਕੁਛ ਠੀਕ ਆ, ਤੁਸੀਂ ਚਲੋ ਇੱਕ ਵਿਰੋਧੀ ਧਿਰ ਚੋਂ ਤੁਹਾਡਾ ਹੱਕ ਬਣਦਾ, ਔਰ ਮੈਂ ਅਕਸਰ ਕਹਿੰਦਾ ਹੁੰਦਾ ਵਿਰੋਧੀ ਧਿਰ ਦੇ ਕੋਲੇ ਤਾਕਤ ਸਰਕਾਰ ਨਾਲੋਂ ਵੱਧ ਹੁੰਦੀ ਹੈ, ਸਰਕਾਰ ਨੇ ਜੋ ਕੰਮ ਕਰਾਉਣੇ ਕਰਨੇ ਨੇ ਉਹ ਵੱਖਰੀ ਗੱਲ ਆ, ਪਰ ਵਿਰੋਧੀ ਧਿਰ ਨੇ ਕਿਸ ਤਰ੍ਹਾਂ ਕਰਾਉਣੇ ਨੇ ਉਹ ਚੰਗੀ ਗੱਲ ਹੈ ਕਿ ਤੁਸੀਂ ਆਪਣਾ ਚੰਗਾ ਰੋਲ ਅਦਾ ਕਰਦੇ ਹੋ, ਪਰ ਕੋਈ ਐਸਾ ਕੰਮ ਦੱਸੋ ਸਰਕਾਰ ਦਾ 1 ਸਾਲ ਪੂਰਾ ਹੋ ਗਿਆ ਕੋਈ ਜਿਹੜਾ ਤੁਹਾਨੂੰ ਚੰਗਾ ਲੱਗਿਆ ਹੋਵੇ। ਸਰਕਾਰ ਦਾ 1 ਸਾਲ ਜਿਹੜਾ ਉਹਦੇ ਵਿੱਚ ਬਹੁਤ ਵਧੀਆ ਇਹ ਹੋ ਗਿਆ, ਇੱਕ ਤਾਂ ਵਿਆਹੇ ਗਏ ਕਈ ਸੋਨਾ ਦੇਖ ਲੋ ਕਿੰਨਾ, ਜਿਹੜੇ ਕਹਿੰਦੇ ਸੀ ਜੇ ਉਹ ਤੁਸੀਂ ਉਹੀ ਕਰਨਾ ਹੈਗਾ ਇੰਨੇ ਗਨਮੈਨ ਲੈ ਕੇ ਤੁਰਨਾ, ਤੁਹਾਨੂੰ ਗਨਮੈਨ ਲੈ ਕੇ ਤੁਰਨ ਦੀ ਲੋੜ ਨੀ ਹੈਗੀ, ਤੁਸੀਂ ਕੋਈ ਹੋਰ ਕੰਮ ਕਰ ਲੋ। ਹੁਣ ਉਹਨਾਂ ਦੀ ਮਾਂ, ਉਹਨਾਂ ਦੀ ਭੈਣ, ਉਹਨਾਂ ਦੀ ਵਾਈਫ, ਉਹ ਆਪ ਕਿੰਨੇ ਕਿੰਨੇ ਚੱਕ ਕੇ ਗਨਮੈਨ ਤੁਰੇ ਫਿਰਦੇ ਹੈਗੇ ਆ, ਇਹ ਵੀ ਵਧੀਆ ਕੰਮ ਉਹਨਾਂ ਨੇ ਕੀਤਾ ਹੈਗਾ। ਚਲੋ ਵਿਆਹੇ ਜਿਹੜੇ ਗਏ ਉਹ ਵੀ ਵਧੀਆ ਕੰਮ ਹੋ ਗਿਆ ਜੀ, ਤੇ ਇਹ ਤੋਂ ਇਲਾਵਾ ਮੈਨੂੰ ਹੋਰ ਕੋਈ ਦਿਖਿਆ ਨੀ ਹੈਗਾ। ਜੇ ਕੋਈ ਤੁਹਾਨੂੰ ਦਿਖਿਆ, ਇੱਕ OEMW ਦਾ ਕਾਰਖਾਨਾ ਆ ਗਿਆ ਜੀ, ਇੱਕ ਗੋਲਡੀ ਬਰਾੜ ਜਿਹੜਾ ਹੈਗਾ ਉਹ ਅਰੈਸਟ ਕਰ ਲਿਆ ਜੀ ਅਮਰੀਕਾ ਦੀ ਪੁਲਿਸ ਨੇ, ਬਹੁਤ ਸਾਰੇ ਗੈਂਗਸਟਰ ਫਲਕੇ ਇਹਨਾਂ ਨੇ ਉਹਨਾਂ ਦਾ ਜਿਹੜਾ ਹੈਗਾ ਮਾਰਤੇ, ਤੇ ਸਿੱਧੂ ਮੂਸੇ ਵਾਲੇ ਦਾ ਸਾਥ ਦਿੱਤਾ,
ਸੂਰੀ ਦਾ ਇਨਸਾਫ ਦੇਤਾ, ਹੋਰ ਦਾ ਇਨਸਾਫ ਦੇਤਾ, ਤੁਸੀਂ ਜੇ ਕੋਈ ਮੈਂ ਕੁਛ ਗਲਤ ਕਹਿ ਰਿਹਾ ਹੈਗਾ ਤੁਸੀਂ ਜਵਾਬ ਦੇ ਦਿਓ। ਨਹੀਂ ਚਲੋ ਜਿਹੜੀਆਂ ਗੱਲਾਂ ਕਹੀਆਂ ਨੇ ਠੀਕ ਹੈ, ਭਗਵੰਤ ਮਾਨ ਸਾਹਿਬ ਦੇ ਬਿਆਨ ਅਕਸਰ ਆਉਂਦੇ ਸੀ ਤੁਹਾਡੇ ਉੱਤੇ ਜ਼ਿਆਦਾ, ਤੇ ਅਕਾਲੀ ਦਲ ਦੇ ਵਿੱਚ ਉਹ ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ ਦੇ ਪਰਿਵਾਰ ਦੇ ਉੱਤੇ ਸਿੱਧਾ ਤੰਜ ਕੱਸਦੇ ਹੁੰਦੇ ਸੀ ਉਹ, ਤੇ ਅੱਜ ਬੇਸ਼ੱਕ ਤੁਸੀਂ ਇਸ ਗੱਲ ਨੂੰ ਦਬੀ ਜ਼ਬਾਨ ਚ ਕਹਿ ਗਏ, ਮੈਂ ਥੋੜਾ ਜਿਹਾ ਹੋਰ ਇਹਨੂੰ ਬ੍ਰਾਈਟ ਕਰ ਦਿੰਦਾ। ਤੇ ਇਹ ਚੀਜ਼ਾਂ ਜਦੋਂ ਸੱਤਾ ਦੇ ਵਿੱਚ ਨਹੀਂ ਹੁੰਦੇ ਉਦੋਂ ਇਹ ਗੱਲਾਂ ਕਹੀਆਂ ਜਾਂਦੀਆਂ, ਧਰਨੀ ਸਾਹਿਬ ਜਦੋਂ ਫਿਰ ਅਸੀਂ ਬਾਹਰ ਹੋ ਜਾਂਦੇ ਹਾਂ ਉਦੋਂ ਗੱਲਾਂ ਜਿਹੜੀਆਂ ਕੁਛ ਹੋਰ ਹੁੰਦੀਆਂ, ਜਦੋਂ ਸੱਤਾ ਚ ਹੁੰਦੇ ਆ ਉਦੋਂ ਗੱਲਾਂ ਹੋਰ ਹੁੰਦੀਆਂ, ਜਦੋਂ ਸੱਤਾ ਪ੍ਰਾਪਤ ਕਰਨੀ ਹੁੰਦੀ ਹੈ ਉਦੋਂ ਗੱਲਾਂ ਹੋਰ ਹੁੰਦੀਆਂ ਨੇ, ਤੇ ਫਿਰ ਲੋਕ ਆਮ ਲੋਕ ਕੀ ਕਰਨ ਦੋਨਾਂ ਹਾਲਾਤਾਂ ਚ। ਗੁਰਪ੍ਰੀਤ ਜੀ, ਪਿਛਲੇ ਟਾਈਮ ਦੇ ਵਿੱਚ ਸੋਸ਼ਲ ਮੀਡੀਆ ਨੇ ਇੰਨਾ ਸੱਤਿਆ ਨਾਸ ਕਰਿਆ ਮੁਲਕ ਦਾ, ਇੰਨਾ ਝੂਠ ਬੋਲ ਬੋਲ ਕੇ ਝੂਠੇ ਮਤਲਬ ਪ੍ਰਚਾਰ ਦੇ ਰਾਹੀਂ ਇਹੋ ਜਿਹੇ ਬੰਦੇ ਬੈਠੇ ਹੈਗੇ ਆ ਜਿਹੜਿਆਂ ਨੇ ਕਰੀਆਂ ਕਤਰੀਆਂ ਦੇ ਵਿੱਚ ਖੇ ਪਾ ਦੀ। ਮੈਂ ਤੁਹਾਨੂੰ ਓਨੈਸਟਲੀ ਦੱਸਦਾ, ਮੈਂ ਛੋਟਾ ਜਿਹਾ ਹੁੰਦਾ ਸੀ, ਮੇਰੇ ਫਾਦਰ ਨੀ ਸੀ ਹੈਗੇ, ਔਰ ਜਦੋਂ ਲੰਬੜ ਨੇ ਮਾਮਲਾ ਲੰਬੜਦਾਰ ਨੇ ਮਾਮਲਾ ਲੈਣ ਆਉਂਦਾ ਨਾ, ਮੇਰਾ ਨਾ ਸਾਲਾ ਦਿਲ ਧੜਕ ਕੇ ਰਹਿ ਜਾਂਦਾ ਸੀ। ਹੈ ਮੈਂ ਕਹਿੰਦਾ ਯਾਰ ਹੱਦ ਲਾ ਤੀ, ਲੰਬੜਦਾਰ ਤੜਕੇ ਹੀ ਪਹੁੰਚ ਗਿਆ, ਇੰਨੇ ਪੈਸੇ ਮੇਰੇ ਕੋਲ ਹੈ ਨੀ। ਔਰ ਪੈਸੇ ਕਿੰਨੇ ਹੁੰਦੇ ਸੀ? 50 ਰੁਪਈਏ, 55 ਰੁਪਈਏ, 100 ਰੁਪਏ। ਇੱਥੇ ਤੇ ਸ਼ੁਰੂ ਕਰ ਦੇਣਾ ਜੀ, ਸਰਦਾਰ ਸੁਖਬੀਰ ਆਪਣਾ ਪ੍ਰਕਾਸ਼ ਸਿੰਘ ਬਾਦਲ ਨੇ ਇਹ ਖਤਮ ਕੀਤਾ। ਉਸ ਤੋਂ ਬਾਅਦ ਟਰੈਕਟਰ ਦੀ ਜਿਹੜਾ ਹੈਗਾ ਟੈਕਸ ਰਜਿਸਟ੍ਰੇਸ਼ਨ ਉਹਦਾ ਸਾਰਾ ਕੁਛ ਉਹਦਾ ਖਤਮ ਕੀਤਾ। ਉਸ ਤੋਂ ਬਾਅਦ ਮੋਟਰਾਂ ਜਿਹੜਾ ਹੈਗਾ ਕਿੰਨੇ ਕੁ ਟਿਊਬਲ ਕਨੈਕਸ਼ਨ ਦਿੱਤੇ ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ, ਸਬਸਿਡੀ ਪ੍ਰਕਾਸ਼ ਸਿੰਘ ਬਾਦਲ ਨੇ, ਜਿੰਨੇ ਪੰਜਾਬ ਦੇ ਵਿੱਚ ਡੈਮ ਬਣੇ ਭਾਖੜਾ ਤੋਂ ਸੈਪ ਸਾਰੇ ਸਰਦਾਰ ਬਾਦਲ ਨੇ। ਜੇ ਕੋਈ ਸੜਕਾਂ ਦੇ ਜਾਲ ਵਿਛੇ ਤਾਂ ਉਹ ਅਕਾਲੀ ਦਲ ਦੀਆਂ ਸਰਕਾਰਾਂ ਦੇ ਵਿੱਚ ਸਾਡੇ ਹੈ, ਸਰਦਾਰ ਰਣਧੀਰ ਸਿੰਘ ਚੀਮਾ ਉਹਨੂੰ ਸੜਕਾਂ ਦਾ ਉਹ ਕਹਿਣ ਲੱਗ ਗਏ ਸੀ, ਤੇ ਚਰਨਜੀਤ ਸਿੰਘ ਅਡਵਾਲ ਦਾ ਨਾਂ ਕਿਉਂ ਭੁੱਲਦੇ ਹੋ, ਇਹਨਾਂ ਨੂੰ ਪੁਲਾਂ ਦਾ ਰਾਜਾ ਕਹਿੰਦੇ ਸੀਗੇ। ਨਹੀਂ ਬਿਲਕੁਲ, ਮੈਂ ਕਹਿੰਦਾ ਉਹ ਅਕਾਲੀ ਦਲ ਦਾ ਕਹੀਏ ਨਾ ਆਪਾਂ, ਚਰਨਜੀਤ ਅਡਵਾਲ ਦੇ ਪਰ ਫਿਰ ਇੰਨਾ ਕੁਛ ਕਰਨ ਦੇ ਬਾਵਜੂਦ ਫਿਰ ਲੋਕਾਂ ਨੇ ਫਿਰ ਸਿੱਟਾ ਤਿੰਨ ਦਿੱਤੀਆਂ ਧਰਨੀ ਸਾਹਿਬ। ਗੁਰਪ੍ਰੀਤ ਮੈਨੂੰ ਤੁਸੀਂ ਖੇਡ ਰਹੇ ਆ, ਮੈਂ ਤੁਹਾਨੂੰ ਇੱਕੋ ਬੇਨਤੀ ਕਰੂੰਗਾ, ਆਪਣਾ ਕੈਮਰਾ ਚੱਕਿਓ, ਲੁਧਿਆਣੇ ਚਲੇ ਜਾਇਓ, ਲੁਧਿਆਣੇ ਦੇ ਹਰ ਚੌਂਕ ਦੇ ਉੱਤੇ ਇਨਕੁਆਇਰੀ ਕਰਿਓ ਵੀ ਇੱਕ ਕਾਰਨਰ ਦੇ ਵਿੱਚ ਇੱਕ ਪ੍ਰੋਪਰਟੀ ਜ਼ਰੂਰ ਜਿਹੜੀ ਹੈਗੀ ਆ ਕਿਸੇ ਨਾ ਕਿਸੇ ਇਹੋ ਜਿਹੇ ਬੰਦੇ ਦੀ ਜ਼ਰੂਰ ਮਿਲੂਗੀ ਤੁਹਾਨੂੰ, ਤੇ ਉਹਦੀ ਇਨਕੁਆਇਰੀ ਕਰ ਲਿਓ, ਲੋਕਾਂ ਤੋਂ ਪੁੱਛ ਲਿਓ, ਤੇ ਤੁਹਾਡੇ ਸਮਝ ਆ ਜੂਗੀ ਬਈ ਇੰਨਾ ਕੁਛ ਕਰਨ ਤੋਂ ਬਾਅਦ ਜਿਹੜਾ ਹੈਗਾ ਫੇਰ ਵੀ ਲੋਕ ਜਿਹੜੇ ਹੈਗੇ ਆ ਕਿਰਤ ਘਣਤਾ ਕਰਕੇ ਭੱਜ ਜਾਂਦੇ ਆ। ਤੇ ਚਲੋ ਦੱਸੋ, ਅਕਾਲੀ ਦਲ ਦਾ ਜਿਹੜਾ ਵਜੂਦ ਸੀ, ਅਕਾਲੀ ਦਲ ਦਾ ਜਿਸ ਤਰ੍ਹਾਂ ਯੋਧੇ ਹੁੰਦੇ ਸੀ ਅਕਾਲੀ ਦਲ ਦੇ ਜਿਹੜੇ ਲੜਨੇ ਵਾਲੇ ਹੁੰਦੇ ਸੀਗੇ, ਹਰ ਵਕਤ ਤਿਆਰ ਰਹਿਣਾ, ਝੋਲੇ ਦੇ ਵਿੱਚ ਕਛਹਿਰਾ ਤੌਲੀਆ ਹੁੰਦਾ ਸੀ ਇਹਨਾਂ ਦੇ। ਹਾਂਜੀ, ਤੇ ਇੱਕ ਇੱਥੋਂ ਕੁ ਫਿਰ ਜਿਹੜਾ ਥੋੜਾ ਜਿਹਾ ਕਹੀਏ, ਹੁਣ ਇਹਨੂੰ ਮੈਂ ਗਿਰਾਵਟ ਸ਼ਬਦ ਕਹੂੰਗਾ, ਤੁਸੀਂ ਕਹਿਣਾ ਵੀ ਕਿਉਂ ਕਿਹਾ, ਆਖਿਰ ਕਿਤੇ ਨਾ ਕਿਤੇ ਤਾਂ ਗਿਰਾਵਟ ਆਈ ਆ ਨਾ। ਤੇ ਦੇਖੋ, ਗਿਰਾਵਟ ਕਹਿ ਲਓ ਚਾਹੇ ਇਹਨੂੰ ਚੇਂਜ ਕਹਿ ਲਓ ਪਾਰਟੀਆਂ ਦੇ ਵਿੱਚ, ਠੀਕ ਹੈ। ਨਹੀਂ ਦੇਖੋ, ਪਾਰਟੀਆਂ ਦੇ ਵਿੱਚ ਚੇਂਜ ਜਿਹੜੀ ਹੈਗੀ ਆ ਟਾਈਮ ਟੂ ਟਾਈਮ ਜੇ ਨਹੀਂ ਕਰਦੇ ਤੁਸੀਂ ਇੱਥੇ ਬੈਠੇ ਰਹਿੰਦੇ ਹੈਗੇ ਆ। ਸਤ ਜਰਨੈਲ ਸਿੰਘ ਪਿੰਡਰਾਂ ਵਾਲਿਆਂ ਦੀ ਮੈਂ ਸਪੀਚ ਸੁਣ ਰਿਹਾ ਸੀ ਉਦੋਂ, ਤੇ ਉਹ ਕਹਿੰਦੇ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਹ ਠੀਕ ਹੈ ਕਿ ਕਕਾਰਾਂ ਦੀ ਗੱਲ ਕੀਤੀ ਹੈ ਜਿਹਨਾਂ ਦੇ ਵਿੱਚ ਮੇਨ ਕਿਰਪਾਨ ਜਿਹੜੀ ਹੈਗੀ ਆ ਉਹ ਹਥਿਆਰ ਦੇ ਤੌਰ ਤੇ ਦਿੱਤਾ ਸੀ। ਹਾਂ, ਪਰ ਅੱਗੇ ਸਾਨੂੰ ਆਪਣੀ ਜਿਹੜੀ ਹੈਗੀ ਆ ਇਹ ਨੀ ਹੈਗਾ ਕਿ ਅਸੀਂ ਹੁਣ ਜਿਹੜਾ ਹੈਗਾ ਕਾਰਗਿਲ ਦੀ ਲੜਾਈ ਕਿਰਪਾਨ ਨਾਲ ਹੀ ਲੜਨ ਜਾਵਾਂਗੇ, ਸਾਨੂੰ ਅੱਗੇ ਅੱਗੇ ਜਿਹੜਾ ਹੈਗਾ ਉਸ ਸਮੇਂ ਦਾ ਵਧੀਆ ਹਥਿਆਰ ਸੀ ਕਿਰਪਾਨ, ਇਸ ਕਰਕੇ ਦੇਤੀ ਉਹਨਾਂ ਨੇ ਤੁਹਾਨੂੰ, ਜੋ ਆਪਾਂ ਨੂੰ ਸਮਝ ਆ ਉਸ ਟਾਈਮ ਦੇ ਮੁਤਾਬਕ ਸੀ। ਇਸੇ ਤਰ੍ਹਾਂ ਜਿਹੜਾ ਹੈਗਾ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਆਪਣੀਆਂ ਬਹੁਤ ਚੇਂਜਸ ਕਰਨੀਆਂ ਪੈਣਗੀਆਂ ਟਾਈਮ ਟੂ ਟਾਈਮ, ਸੋਸਾਇਟੀ ਨੂੰ ਦੇਖ ਕੇ, ਲੋਕਾਂ ਨੂੰ ਦੇਖ ਕੇ, ਲੋਕਾਂ ਦੀਆਂ ਡਿਮਾਂਡਸ ਨੂੰ ਦੇਖ ਕੇ। ਔਰ ਜੇ ਤੁਸੀਂ ਇਹ ਨਹੀਂ ਕਰੋਗੇ ਫਿਰ ਤੁਸੀਂ ਬਹੁਤ ਪਿੱਛੇ ਰਹਿ ਜਾਓਗੇ, ਬਹੁਤ ਜ਼ਿਆਦਾ ਪਿੱਛੇ ਰਹੀ ਕਮੀ ਕਿਤੇ ਅਕਾਲੀ ਦਲ ਦੇ ਕੋਲ ਇਸ ਪਾਸੇ। ਹਾਂ, ਮੈਨੂੰ ਲੱਗਦਾ ਕਿ ਬਹੁਤ ਸਾਰੀਆਂ ਕਮੀਆਂ ਰਹੀਆਂ ਤਾਂ ਜ਼ਰੂਰ ਹੈਗੀਆਂ, ਤੇ ਜਿਹੜੇ ਲੋਕ ਆ ਗਏ ਇਸ਼ਾਰਾ ਧਰਨੀ ਸਾਹਿਬ ਕਰ ਚੁੱਕੇ ਹੋ ਤੁਸੀਂ ਵੀ ਚੌਂਕਾਂ ਦੇ ਵਿੱਚ ਖੁੰਜਿਆਂ ਦੇ ਉੱਤੇ ਜਿਹੜੀਆਂ ਵੱਡੇ ਵੱਡੇ ਮਾਲ ਵੀ ਬਣੇ ਹੋਏ ਨੇ ਉਹਨਾਂ ਚੋਂ ਕਿਤੇ ਨਾ ਕਿਤੇ ਬਹੁਤ ਸਾਰੇ ਅਕਾਲੀ ਲੀਡਰ ਵੀ ਨੇ। ਚਲੋ, ਮੈਂ ਤੁਸੀਂ ਕਰ ਲਿਓ ਵੀ ਕਿਹੜਾ ਇੱਕੋ ਲੀਡਰ ਹੈ ਕਿ ਜ਼ਿਆਦਾ ਲੀਡਰ ਹੈ ਗਿਆ ਉਹ ਤੁਸੀਂ ਦਰਿਆਫਤ ਕਰ ਲਿਓ। ਪਰ ਉਹ ਸਿਰਫ ਮੈਂ ਮੇਰਾ ਇਹ ਮੰਨਣਾ ਆ ਕੁਛ ਲੋਕਾਂ ਨੇ ਅਕਾਲੀ ਦਲ ਦਾ ਮੋਢਾ ਵਰਤਿਆ, ਇਹਦੇ ਬਿਲਕੁਲ ਵਰਤਿਆ ਜੀ, ਅੱਜ ਵੀ ਅਕਾਲੀ ਦਲ ਨੂੰ ਬਹੁਤ ਸਮਝਣਾ ਪੈਣਾ ਹੈਗਾ
ਬਹੁਤ ਲੋੜ ਹੈਗੀ ਆ ਉਹ ਸਿਆਸਤ ਜਿਹੜੀ ਅੱਗੇ ਸੀ ਨਾ ਵੀ ਉਹਨਾਂ ਬੰਦਿਆਂ ਨੂੰ ਮੂਹਰੇ ਕਰਿਆ ਜਾਂਦਾ ਸੀ ਜਿਹੜੇ ਬਹੁਤ ਨੋਟਾਂ ਵਾਲੇ ਕਰਦੇ ਸੀ ਪਿਛਲੀਆਂ ਦੋ ਤਿੰਨ ਇਲੈਕਸ਼ਨਾਂ ਦੇਖੇ ਲਈਆਂ ਆਮ ਆਦਮੀ ਪਾਰਟੀ ਆ ਜਿਹੜੀ ਇਹਨਾਂ ਨੇ 100 ਜਾਂ 1000 ਰੁਪਈਏ ਦੇ ਵਿੱਚ ਆਪਣੀ ਇਲੈਕਸ਼ਨ ਵੀ ਲੜ ਲਈ ਆਮ ਬੰਦਿਆਂ ਨੇ ਤੇ ਉਹ ਜਿਹੜਾ ਹੈਗਾ ਪਾਵਰਾਂ ਦੇ ਵਿੱਚ ਵੀ ਆ ਗਏ ਔਰ ਅੱਜ ਤੁਹਾਡੇ ਪਹਿਲੇ ਸਵਾਲ ਦਾ ਜਵਾਬ ਹੈ ਕਿ ਤੁਹਾਨੂੰ ਆਪਣੇ ਢੰਗ ਮੌਕੇ ਦੇ ਮੁਤਾਬਕ ਜਿਹੜੇ ਹੈਗੇ ਚੇਂਜ ਕਰਨੇ ਪੈਣਗੇ ਤੁਹਾਨੂੰ ਪਰ ਸਮੇਂ ਦੇ ਨਾਲ ਨਹੀਂ ਚੱਲੀਆਂ ਯੂਥ ਨਾਲ ਲੈ ਕੇ ਨਹੀਂ ਚੱਲੀਆਂ ਜਾਂ ਆਪਣੀ ਸੋਚ ਅੱਗੇ ਨਹੀਂ ਤੋਰ ਸਕੀਆਂ ਇਸ ਕਰਕੇ ਨੁਕਸਾਨ ਹੋਇਆ ਇਹਨਾਂ ਦਾ ਤਾਂ ਮੈਨੂੰ ਵੀ ਲੱਗਦਾ ਵੀ ਅਕਾਲੀ ਦਲ ਨੇ ਵੀ ਆਪਣੀ ਸੋਚ ਅਨੁਸਾਰ ਜੇ ਕੰਮ ਕੀਤਾ ਹੁੰਦਾ ਤੇ ਲਗਾਤਾਰ ਕੀਤਾ ਹੁੰਦਾ ਤਾਂ ਰਿਜ਼ਲਟ ਵਧੀਆ ਹੁੰਦਾ। ਦੇਖੋ ਮੈਨੂੰ ਮੈਨੂੰ ਲੱਗਦਾ ਇਹ ਹੈਗਾ ਦੇਖੋ ਗੁਰਪ੍ਰੀਤ ਹੁਣ ਆਪਣੀ ਨਾ ਜਿਹੜੀ ਹੈਗੀ ਪੋਜ਼ਿਟਿਵ ਪਾਸੇ ਚੱਲ ਪਈ ਹੁਣ ਜੀ ਜਿਹੜੀ ਦੇਖੋ ਅਕਾਲੀ ਦਲ ਨੂੰ ਜਿਹੜਾ ਹੈਗਾ ਧਰਮ ਦਾ ਸਹਾਰਾ ਨਹੀਂ ਸੀ ਛੱਡਣਾ ਚਾਹੀਦਾ ਕਿਸੇ ਵੀ ਤਰੀਕੇ ਉਹ ਧਰਮ ਨੂੰ ਹਮੇਸ਼ਾ ਮੂਹਰੇ ਰੱਖ ਕੇ ਹੀ ਜਿਹੜਾ ਹੈਗਾ ਜਿਹੜੀ ਪੰਥਕ ਵੋਟ ਦੀ ਗੱਲ ਸੀ ਨਾ ਉਹ ਪੰਥਕ ਵੋਟ ਨੂੰ ਪਰੇ ਨਹੀਂ ਸੀ ਹੋਣ ਦੇਣਾ ਚਾਹੀਦਾ। ਦੇਖੋ ਪੰਜਾਬ ਦੇ ਵਿੱਚ ਦੋ ਤਰ੍ਹਾਂ ਦੀ ਵੋਟ ਹੈਗੀ ਆ, ਇੱਕ ਹਿੰਦੂ ਵੋਟ ਹੈ, ਇੱਕ ਸਿੱਖ ਵੋਟ ਹੈਗੀ ਆ, ਇੱਕ ਪੰਥਕ ਵੋਟ ਹੈ, ਇੱਕ ਕਿਸਾਨੀ ਵੋਟ ਹੈ, ਚਾਰ ਤਰ੍ਹਾਂ ਚਾਰ ਪ੍ਰੋਪਰਾਂ ਵਿੱਚ ਰੱਖਦੀ ਅਸੀਂ। ਹਾਂ ਤਿੰਨ ਤਰ੍ਹਾਂ ਦੀ ਹੈ, ਇੱਕ ਪੰਥਕ ਹਾਰਡ ਵੋਟ ਹੈ, ਇੱਕ ਮੋਡਰੇਟ ਵੋਟ ਹੈ, ਠੀਕ ਹੈ ਨੀ। ਉਹਦੇ ਚੋਂ ਟੁੱਟ ਕੇ ਕਾਂਗਰਸ ਚ ਵੀ ਬਹੁਤ ਗਈ ਵੀ ਹੈਗੀ, ਇਸੇ ਤਰ੍ਹਾਂ ਇਹਦੇ ਵਿੱਚ ਜਿਹੜੀ ਹੈਗੀ ਆ ਹਿੰਦੂ ਵੋਟ ਹੈ ਉਹ ਵੀ ਜਿਵੇਂ ਹੁਣ ਬਹੁਤ ਸਾਰੇ ਤੁਹਾਡੇ ਜਿੱਥੋਂ ਆਪਾਂ ਸ਼ੁਰੂ ਕੀਤਾ ਸੀ ਕਿ ਦੇਖੋ ਜੀ ਇਹਦੇ ਵਿੱਚ ਤਾਂ ਇਸ ਤਰ੍ਹਾਂ ਹੈਗਾ ਕਿ ਆਹ ਜਿਹੜੀ ਇਲੈਕਸ਼ਨ ਚੱਲ ਰਹੀ ਹੈ ਇਹਦੇ ਚ ਚਾਰ ਕੰਸਟੀਚੁਐਂਸੀਆਂ ਤਾਂ ਨਰੋਲ ਆ ਕੇ ਅਰਬਨ ਕੰਸਟੀਚੁਐਂਸੀ ਹੈਗੀਆਂ, ਪਰ ਸੋਚਿਆ ਜਾਵੇ ਤਾਂ ਅਰਬਨ ਕੰਸਟੀਚੁਐਂਸੀ ਦੇ ਵਿੱਚ ਉਹ ਕਾਂਗਰਸ ਜਿੱਤਦੀ ਰਹੀ ਹੈ, ਮਤਲਬ ਹਿੰਦੂ ਕਾਂਗਰਸ ਨੂੰ ਵੀ ਜਿਹੜਾ ਹੈਗਾ ਪਸੰਦ ਕਰਦਾ ਹੈਗਾ। ਕਾਂਗਰਸ ਨੇ ਜਿਸ ਤਰ੍ਹਾਂ ਦੇ ਹਾਲਾਤ ਸੀ 84 ਤੋਂ ਬਾਅਦ ਲੋਕਾਂ ਨੇ ਕਾਂਗਰਸ ਨੂੰ ਅਪਣਾਇਆ ਤੇ ਅਕਾਲੀ ਦਲ ਨੂੰ ਕਿਉਂ ਨਕਾਰਿਆ, ਇਹ ਵੀ ਇੱਕ ਵੱਡਾ ਸਵਾਲ ਹੈ ਨਾ। ਮੈਂ ਹਾਂ ਬਿਲਕੁਲ ਹੈਗਾ, ਇਹ ਕਮੀਆਂ ਦੂਰ ਕਰਨੀਆਂ ਚਾਹੀਦੀਆਂ ਜਿਸ ਹਿਸਾਬ ਨਾਲ। ਵੈਸੇ ਤੁਹਾਡਾ ਇੰਟਰਨਲ ਮਾਮਲਾ ਵੀ ਜਦੋਂ ਵੀ ਕਿਤੇ ਬੈਠਦੇ ਇਹਨਾਂ ਚੀਜ਼ਾਂ ਦੇ ਉੱਤੇ ਤਾਂ ਚਰਚਾ ਹੁੰਦੀ ਹੋਊਗੀ, ਕਿਉਂਕਿ ਸਾਡੇ ਬਾਰੇ ਇੱਕ ਸਧਾਰਨ ਵਿਅਕਤੀ ਅਗਲੇ ਗੱਲਾਂ ਕਰਦੇ ਆ ਤਾਂ ਤੁਸੀਂ ਤਾਂ ਕਿਉਂਕਿ ਤੁਹਾਡਾ ਦਿਮਾਗ ਇਸੇ ਪਾਸੇ ਸਿਆਸਤ ਵਾਲੇ ਪਾਸੇ ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ ਲੱਗੇ ਆ, ਹੁੰਦੀ ਹੈ ਚਰਚਾ ਇਸ ਵਿਸ਼ੇ ਦੇ ਉੱਤੇ ਇਹਨਾਂ ਵਿਸ਼ਿਆਂ ਤੇ? ਬਿਲਕੁਲ ਹੁੰਦੀ ਹੈ ਜੀ, ਬਿਲਕੁਲ ਹੁੰਦੀ ਹੈਗੀ ਹੈ। ਔਰ ਦੇਖੋ ਗੁਰਪ੍ਰੀਤ ਹੁਣ ਪਿਛਲੇ ਟਾਈਮਾਂ ਦੇ ਵਿੱਚ ਦਿਮਾਗ ਠੀਕ ਹੋਇਆ ਵੀ ਹੈ ਜੀ, ਤੁਹਾਡੇ ਸਾਹਮਣੇ ਹੀ ਹੈ ਨਾ। ਅੱਜ ਜਿਹੜੀਆਂ ਚੀਜ਼ਾਂ ਨੂੰ ਭੁੱਲੀ ਬੈਠੀ ਸੀ ਪਾਰਟੀ ਉਹਨਾਂ ਚੀਜ਼ਾਂ ਨੂੰ ਦੁਬਾਰਾ ਚੱਕ ਰਹੀ ਹੈ। ਅੱਜ ਜਿਹੜਾ ਹੈਗਾ ਜਿਹੜੇ ਮੁੰਡਿਆਂ ਦੇ ਉੱਤੇ NSA ਲਾਏ ਹੈਗੇ ਆ ਉਹਨਾਂ ਦੀ ਪੈਰਵਾਈ, ਮੈਂ ਵੀ ਉਹਦੇ ਵਿੱਚ ਵਕੀਲ ਹੈਗਾ, ਤੇ ਇਸ ਤਰ੍ਹਾਂ ਦੇ ਮੁੱਦੇ ਜਿਹੜੇ ਸਿੱਖਾਂ ਦੇ ਮੁੱਦੇ, ਜੇ ਸਿੱਖ ਨੀ ਚੱਕਣਗੇ, ਸਿੱਖ ਸੰਸਥਾਵਾਂ ਨੀ ਚੱਕਣਗੀਆਂ, ਕੌਣ ਚੱਕੂਗਾ? ਕੌਣ ਚੱਕੂਗਾ? ਜੇ ਚੱਕੋਗੇ ਤਾਂ ਚੰਗੇ ਰਹੋਗੇ, ਤਾਂ ਲੋਕ ਤੁਹਾਡੇ ਨਾਲ ਲੱਗ ਜਾਣਗੇ, ਤਾਂ ਲੋਕ ਤੁਹਾਨੂੰ ਜੇ ਤੁਸੀਂ ਨਹੀਂ ਚੱਕੋਗੇ। ਤੁਸੀਂ ਬੜੇ ਅਹਿਮ ਵਧੀਆ ਗੱਲਬਾਤ ਕੀਤੀ ਹੈ ਇਹਦੇ ਉੱਤੇ ਆਇਆ। ਮੈਂ ਇੱਕ ਜਿਹੜੀ ਦੋ ਦਿਨਾਂ ਦੀ ਘਟਨਾ ਜਿਹੜੀ ਖਾਸ ਤੌਰ ਦੇ ਉੱਤੇ ਦਰਬਾਰ ਸਾਹਿਬ ਦੇ ਨਾਲ ਸੰਬੰਧਿਤ ਹੈ, ਇਹਦੇ ਉੱਤੇ ਵੀ ਮੈਂ ਧਿਆਨ ਤੁਹਾਡਾ ਲੈ ਕੇ ਆਉਣਾ ਚਾਹੁੰਦਾ ਕਿ ਇਹ ਜਿਹੜੀ ਘਟਨਾ ਹੈ, ਇੱਕ ਸੇਵਾਦਾਰ ਵੱਲੋਂ ਜਿਹੜੀ ਉਹਦੇ ਨਾਲ ਲੜਕੀ ਨੂੰ ਗੱਲ ਕਹੀ ਗਈ ਹੈ, ਉਸ ਪੱਖ ਨੂੰ ਜਿਹੜਾ ਇੱਕ ਨੈਸ਼ਨਲ ਮੀਡੀਆ ਦਾ ਇੱਕ ਵੱਡਾ ਹਿੱਸਾ ਸਾਡਾ ਉਹ ਉਹਨੂੰ ਬਹੁਤ ਵੱਖੋ ਵੱਖਰੇ ਰੰਗ ਦੇ ਕੇ ਉਹਨੂੰ ਪੇਸ਼ ਕਰ ਰਿਹਾ, ਜਦਕਿ ਇਹ ਹਕੀਕਤ ਤੋਂ ਕੋਹਾ ਦੂਰ ਹੈ। ਇਸ ਗੱਲ ਨੂੰ ਸਭ ਬੰਦੇ ਸਮਝਦੇ, ਅਸੀਂ ਮੰਨਦੇ ਵੀ ਹਾਂ, ਪਰ ਇਹ ਇਸ ਤਰ੍ਹਾਂ ਦਾ ਵਰਤਾਰਾ ਕਿਉਂ ਕੀਤਾ ਜਾ ਰਿਹਾ ਸਾਡੇ ਨਾਲ? ਦੇਖੋ ਇਹ ਤਾਂ ਅਸੀਂ ਪਹਿਲਾਂ ਤੋਂ ਹੀ ਕਹਿ ਰਹੇ ਹਾਂ, ਦੇਖੋ ਇਹ ਵਰਤਾਰਾ ਤਾਂ ਸਿੱਖਾਂ ਨੂੰ ਜਿਹੜਾ ਹੈਗਾ ਪਾਰਟੀਕੁਲਰਲੀ ਇੱਕ ਕਾਊਂਟਰ ਕਰਨ ਵਾਸਤੇ ਜਿਹੜਾ ਹੈਗਾ ਨਿਸ਼ਾਨਾ ਸਾਧਨ ਵਾਸਤੇ ਕਰਿਆ ਜਾ ਰਿਹਾ। ਬਹੁਤ ਚੰਗੀ ਗੱਲ ਹੈ ਕਿ ਤੁਸੀਂ ਉਹ ਮਸਲਾ ਜਿਹੜਾ ਹੈਗਾ ਅੱਜ ਉਠਾਉਣ ਦੀ ਕੋਸ਼ਿਸ਼ ਕੀਤੀ ਹੈ। ਮੈਂ ਉਸ ਮਸਲੇ 'ਚ ਜੇ ਮੇਰੇ ਤੁਸੀਂ ਪੁੱਛੋਗੇ ਨਾ ਤਾਂ ਮੇਰਾ ਬਹੁਤ ਹਾਰਡ ਵਿਊ ਹੈ, ਬਹੁਤ ਹਾਰਡ ਵਿਊ ਹੈ। ਮੈਂ ਇੱਕ ਗੱਲ ਤੁਹਾਡੇ ਦਰਸ਼ਕਾਂ ਨੂੰ ਦੱਸ ਦਵਾਂ ਜਿਹੜੇ ਸੁਣਦੇ ਹੈਗੇ ਆ, ਮੈਂ ਜਿਹੜਾ ਹਰਿਮੰਦਰ ਸਾਹਿਬ ਹੈਗਾ, ਮੈਂ ਅੱਜ ਹਰਿਮੰਦਰ ਸਾਹਿਬ ਨੀ ਉਹਨੂੰ ਕਹਿੰਦਾ, ਮੈਂ ਕਹਿੰਦਾ ਦਰਬਾਰ ਸਾਹਿਬ ਹੈਗਾ ਜਿਹੜਾ, ਇਹਨਾਂ ਨੇ ਉਹਨੂੰ ਹਰਿਮੰਦਰ ਬਣਾਉਣ ਦੀ ਕੋਸ਼ਿਸ਼ ਕੀਤੀ।
ਗੋਲਡਨ ਟੈਂਪਲ ਬਣਾਉਣ ਦੀ ਕੋਸ਼ਿਸ਼ ਕੀਤੀ। ਜਿਹੜਾ ਦਰਬਾਰ ਸਾਹਿਬ ਹੈਗਾ ਨਾ ਉਹ ਆਸਥਾ ਦਾ ਕੇਂਦਰ ਆ, ਬਿਲਕੁਲ ਠੀਕ ਹੈ। ਸਾਡੇ ਗੁਰੂਆਂ ਨੇ ਆਸਥਾ ਦੇ ਨਾਲ ਨਾਲ ਜਿਹੜਾ ਹੈਗਾ ਇੱਕ ਮਰਿਆਦਾ ਦੀ ਵੀ ਉਹ ਕੀਤੀ ਗਈ, ਲਕੀਰ ਕੀਤੀ ਹੈ ਮਰਿਆਦਾ ਦੀ। ਵੈਰੀ ਗੱਲ ਥੋੜਾ ਪਾ ਕੇ ਗਿੱਠ ਦੀ ਜਿਹੜੀ ਹੈਗੀ ਆ ਉਹ ਕੈਪਰੀ ਕੀ ਕਹਿੰਦੇ ਆ ਫਰੋਕ ਜੀ, ਇੱਕ ਕੁੜੀ ਮੂੰਹ ਤੇ ਲਾ ਕੇ ਟੈਟੂ, ਤੁਸੀਂ ਜਾ ਕੇ ਦੇਖੋ ਉੱਥੇ ਹਰਿਮੰਦਰ ਸਾਹਿਬ ਦੇ ਵਿੱਚ ਕੀ ਲੋਕ ਕਰ ਰਹੇ ਹੈਗੇ ਆ। ਜਦੋਂ SGPC ਨੇ ਬੰਦ ਕੀਤਾ ਬਈ ਭਾਈ ਉਰੇ ਫੋਟੋਆਂ ਖਿੱਚਣੀਆਂ ਮਨਾ ਹੈ, ਬਾਹਰੋਂ ਦੇ ਲੋ ਜੀ ਦੀਆਂ ਫੋਟੋਆਂ ਲੈਣੀਆਂ, ਲੋਕਾਂ ਨੇ ਚੰਗਿਆੜਾਂ ਮਾਰੀਆਂ, ਤੁਹਾਡੇ ਮੀਡੀਆ ਨੇ ਜੋ ਕੁਛ ਕਰਿਆ, ਤੁਹਾਡੇ ਸਿੱਖਾਂ ਨੇ ਜੋ ਕੁਛ ਕਰਿਆ, ਮੈਂ ਕਹਿੰਦਾ ਉੱਥੇ ਤੁਸੀਂ ਮੱਥਾ ਟੇਕਣ ਜਾਂਦੇ ਆ, ਤੁਹਾਡੀ ਆਸਥਾ ਦੇ ਨਾਲ ਤੁਸੀਂ ਜੁੜਿਆ ਵਾ, ਤੁਸੀਂ ਐਡੀਆਂ ਐਡੀਆਂ ਗੱਲਾਂ ਸੁਣੀਆਂ ਤੇ ਉੱਥੇ ਦੁੱਖ ਭੰਜਣੀ ਬੇਰੀ ਥੱਲੇ ਤੁਹਾਡੇ ਦੁੱਖ ਦੂਰ ਹੋ ਜਾਂਦੇ ਹੈਗੇ, ਤੁਸੀਂ ਫੋਟੋਆਂ ਖਿੱਚਣ ਜਾਂਦੇ ਆ ਉੱਥੇ। ਮੈਂ ਕਹਿੰਦਾ ਜੀ ਮੈਂ ਉਸ ਗ੍ਰਾਂਤੀ ਸਿੰਘ ਦੇ ਸੇਵਾਦਾਰ ਦੇ ਨਾਲ ਹੈ 100%, ਬਿਲਕੁਲ ਕਿਸੇ ਨੂੰ ਉਸਦੀ ਮਾਫ਼ੀ ਨਹੀਂ ਸੀ ਮੰਗਣੀ ਚਾਹੀਦੀ, ਉਸ ਮੁੰਡੇ ਨੂੰ ਸ਼ਾਬਾਸ਼ ਦੇਣੀ ਚਾਹੀਦੀ ਸੀ ਕਿ ਉਹਨੇ ਆਪਣੀ ਡਿਊਟੀ ਸਹੀ ਤਰੀਕੇ ਦੇ ਨਾਲ ਨਿਭਾਈ ਹੈਗੀ ਆ। ਜਿਹੜੇ ਇਸ ਤਰ੍ਹਾਂ ਦੇ ਲੋਕ ਕਈ ਆਉਂਦੇ ਨੇ ਇਹਨਾਂ ਦੀਆਂ ਭਾਵਨਾਵਾਂ ਦੇ ਵਿੱਚ ਵੀ ਅਸੀਂ ਸ਼ੱਕ ਕਰ ਸਕਦੇ ਹਾਂ ਜਾਂ ਅਚਾਨਕ ਘਟਨਾਵਾਂ ਵਾਪਰਦੀਆਂ? ਮੈਂ ਨਾ ਜੀ ਤੁਹਾਨੂੰ 100% ਦੱਸਾਂ ਕਿ ਭਾਵਨਾ ਵਾਲੇ ਲੋਕ ਬਹੁਤ ਘੱਟ ਜਾਂਦੇ ਆ ਜੀ। ਕਈ ਲੋਕ ਇਹੋ ਜਿਹੇ ਹੁੰਦੇ ਆ ਜਿਹੜੇ ਬਾਘਾ ਬਾਰਡਰ ਦੇਖਣ ਤੇ ਬਾਅਦ ਇਹ ਕਹਿੰਦੇ ਹਾਂ ਉਹ ਗੋਲਡਨ ਟੈਂਪਲ ਦੇਖਣੇ ਜਾ ਰਹੇ ਹੈ, ਸਰਦਾਰੋਂ ਨੇ ਗੋਲਡ ਕਾ ਟੈਂਪਲ ਬਣਾਇਆ ਹੋਇਆ ਹੈ, ਇਹ ਕੋਈ ਦਿਖਾਉਣ ਵਾਲੀਆਂ ਚੀਜ਼ਾਂ ਹੈਗੀਆਂ? ਸਾਡੀ ਆਸਥਾ ਦਾ ਕੇਂਦਰ ਹੈ, ਠੀਕ ਹੈ। ਜਦੋਂ ਸਾਡੀ ਆਸਥਾ ਦਾ ਅਸੀਂ ਲੋਕ ਅਸੀਂ ਮੈਂ ਤੁਹਾਨੂੰ ਆਨੈਸਟਲੀ ਦੱਸਾਂ, ਮੈਂ ਬਹੁਤ ਹਾਰਡ ਹੈ ਇਹਨਾਂ ਗੱਲਾਂ ਦੇ ਵਿੱਚ, ਕਿਤੇ ਆਸਥਾ ਦੀ ਗੱਲ ਹੈਗੀ ਆ ਜੀ, ਠੀਕ ਹੈ। ਜਿਹੜਾ ਧਰਮ ਹੈਗਾ ਤੁਹਾਡਾ ਜਾਤੀ ਵਿਸ਼ਾ, ਧਰਮ ਸਾਡੇ ਗੁਰੂ ਜੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਗੁਰੂ ਲਾਧੋ ਰਹੇ ਨੇ, ਗੁਰੂ ਲਾਧੋ ਰਹੇ ਜੇ ਉਹਨਾਂ ਨੇ ਪਰਮਾਤਮਾ ਦਾ ਨੂੰ ਪਾਉਣ ਦੀ ਕੋਸ਼ਿਸ਼ ਕੀਤੀ ਨਾ, ਭੋਰਾ ਸਾਹਿਬ ਦੇ ਭੋਰੇ ਦੇ ਵਿੱਚ ਪੜ ਕੇ ਜਿਹੜਾ ਹੈਗਾ ਗੁਰੂ ਦੀ ਗੱਲ ਕੀਤੀ, ਠੀਕ ਹੈ। ਅਸੀਂ ਲੋਕ ਕਹਿੰਦੇ ਅਸੀਂ ਬੜੇ ਖੁਸ਼ ਹੋ, ਉਹ ਦੇਖੋ ਜੀ ਸੜਕਾਂ ਦੇ ਉੱਪਰ ਬੈਠੇ ਸਤਨਾਮ ਵਾਹਿਗੁਰੂ ਦਾ ਜਾਪ ਕਰ ਰਹੇ ਸੀ। ਉਹ ਯਾਰ ਗੱਲ ਸੁਣ, ਸਤਨਾਮ ਵਾਹਿਗੁਰੂ ਦਾ ਜਾਪ ਨੀ ਸੀ ਤੁਸੀਂ ਕਰ ਰਹੇ, ਤੁਸੀਂ ਡਰਾਮਾ ਕਰ ਰਹੇ ਸੀ। ਸਤਨਾਮ ਵਾਹਿਗੁਰੂ ਜੀ ਨੇ ਕਰਨਾ ਉਹ ਤਾਂ ਦਿਖਾਉਂਦਾ ਨੀ ਸੁਣਾਉਂਦਾ ਨੀ ਕਿਸੇ ਨੂੰ, ਉਹ ਤਾਂ ਚੁੱਪ ਕਰਕੇ ਅੰਦਰੇ ਉਹਦੇ ਬੈਨ ਚੱਲਦਾ ਰਹਿੰਦਾ ਸਤਨਾਮ ਵਾਹਿਗੁਰੂ ਦਾ। ਤੁਸੀਂ ਧਰਨੀ ਸਾਹਿਬ ਹਾਂਜੀ ਕਿਹੜੀ ਘਟਨਾ ਦਾ ਜ਼ਿਕਰ ਕਰ ਰਹੇ ਹੋ? ਉਹ ਤੁਸੀਂ ਸਮਝਦੇ ਆ ਜੀ ਸਾਰੀ ਮੇਰੇ ਕਾਨੂੰ ਮੇਰੇ ਤੋਂ ਉਹ ਕਰਦੇ ਨਹੀਂ, ਪਰ ਉਹ ਤਾਂ ਇੱਕ ਪ੍ਰੋਟੈਸਟ ਦਾ ਹਿੱਸਾ ਹੋ ਸਕਦਾ ਕੌਮ ਦਾ। ਪ੍ਰੋਟੈਸਟ ਦਾ ਹਿੱਸਾ ਨਹੀਂ, ਮੈਂ ਦੱਸਦਾ ਤੁਹਾਨੂੰ, ਪ੍ਰੋਟੈਸਟ ਦਾ ਹਿੱਸਾ ਹੋਣਾ ਚਾਹੀਦਾ, ਬਿਲਕੁਲ ਹੋਣਾ ਚਾਹੀਦਾ, ਕਰਨਾ ਚਾਹੀਦਾ। ਪ੍ਰੋਟੈਸਟ ਦੇ ਮੈਂ ਖਿਲਾਫ ਨਹੀਂ ਹੈਗਾ ਬਿਲਕੁਲ, ਪਰ ਪ੍ਰੋਟੈਸਟ ਦੀ ਗੱਲ ਨੀ ਕੀਤੀ ਜਾਂਦੀ, ਇਹ ਗੱਲ ਕੀਤੀ ਜਾਂਦੀ ਹੈ ਕਿ ਜੀ ਬਹੁਤ ਸ਼ਰਧਾ ਦੇ ਨਾਲ ਬੈਠੀਆਂ ਸੰਗਤਾਂ ਜਿਹੜੇ ਸਤਨਾਮ ਵਾਹਿਗੁਰੂ ਦਾ ਜਾਪ ਕਰ ਰਹੇ ਸੀ, ਆਹ ਧੱਕਾ ਕੀਤਾ ਗਿਆ, ਆਹ ਧੱਕਾ ਕੀਤਾ ਗਿਆ, ਆਹ ਧੱਕਾ ਕੀਤਾ। ਨਹੀਂ ਪਰ ਇਹ ਚੀਜ਼ਾਂ, ਪਰ ਅੱਜ ਜਦੋਂ ਤੁਸੀਂ ਕਹਿੰਦੇ ਆ ਵੀ ਇਹ ਉਹ ਧੱਕਾ ਹੋਇਆ ਜਾਂ ਹੁਣ ਜੋ ਵੀ ਇਹਦੀ ਹੁਣ ਜਾਂਚ ਵੀ ਹੋ ਰਹੀ ਹੈ, ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਸਰ ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਵੀ ਇਸ ਜਾਂਚ ਦੇ ਵਿੱਚ ਸ਼ਾਮਿਲ ਕੀਤਾ ਗਿਆ, ਫਿਰ ਜੇ ਕੋਈ ਕੁਛ ਹੈ ਨਹੀਂ ਸੀਗਾ ਤਾਂ ਫਿਰ ਜਾਂਚ ਦੇ ਵਿੱਚ ਕਿਉਂ ਜਾ ਰਹੇ ਹੋ ਉੱਥੇ? ਮੈਂ ਗੁਰਪ੍ਰੀਤ ਤੂੰ ਨਾ ਡਾਇਰੈਕਟ ਗੱਲ ਕਰਨ ਦੀ ਕੋਸ਼ਿਸ਼ ਕਰਦਾ, ਮੈਂ ਡਾਇਰੈਕਟ ਗੱਲ ਕਰਨ ਦੀ ਕੋਸ਼ਿਸ਼ ਕਰਦਾ। ਮੈਂ ਨਾ ਇੱਕ ਮੈਂ ਇੱਕ ਨਾ ਇੱਕ ਫਿਲਮ ਦੇਖ ਰਿਹਾ ਸੀ, ਇੱਕ ਫੁੱਟਪਾਥ ਦੇ ਉੱਤੇ ਬੱਚੇ ਬੰਦੇ ਪਏ ਸੀ ਜੀ, ਉਸ ਦੇ ਉੱਤੇ ਇੱਕ ਅਮੀਰ ਆਦਮੀ ਜਿਹੜਾ ਹੈਗਾ ਫੁੱਟਪਾਥ ਦੇ ਉੱਤੇ ਗੱਡੀ ਚੜਾ ਦਿੰਦਾ, ਬਹੁਤ ਬੰਦੇ ਮਰ ਜਾਂਦੇ ਜੀ। ਉਹ ਕੇਸ ਜਦੋਂ ਚੱਲਦਾ ਜਦ ਕੰਕਲੂਡ ਹੁੰਦਾ ਹੈਗਾ ਨਾ ਕੇਸ, ਉਹਦੇ ਵਿੱਚ ਅਮੀਰ ਆਦਮੀ ਦਾ ਵਕੀਲ ਵੀ ਬਹੁਤ ਅਮੀਰ ਹੁੰਦਾ, ਉਹ ਇਹ ਚੀਜ਼ ਲਿਆਉਣ ਦੀ ਕੋਸ਼ਿਸ਼ ਕਰਦਾ ਹੈਗਾ ਕਿ ਜੀ ਜਿਹੜਾ ਫੁੱਟਪਾਥ ਹੈ ਇਹ ਕੋਈ ਪੈਣ ਦੀ ਥਾਂ ਨੀ ਹੈਗੀ, ਜਿਹਦੇ ਤੇ ਇਹ ਲੋਕ ਪਏ ਹੈਗੇ ਆ, ਜੇ ਪਏ ਗਲਤ ਪਏ ਆ ਤਾਂ ਇਹ ਮਰ ਗਏ, ਤਾਂ ਇਹਦੇ ਵਿੱਚ ਇਸ ਬੰਦੇ ਦਾ ਕੋਈ ਕਸੂਰ ਨੀ। ਉਹ ਜਿਹੜਾ ਗਰੀਬ ਦਾ ਗਰੀਬ ਜਿਹਾ ਵਕੀਲ ਸੀ ਉਹਨੇ ਇੱਕੋ ਗਰ ਸ਼ਬਦ ਕਿਹਾ, ਕਹਿੰਦਾ ਬਿਲਕੁਲ ਠੀਕ ਹੈ ਜੀ, ਇਹ ਬਿਲਕੁਲ ਪੈਣ ਦੀ ਥਾਂ ਨੀ ਹੈਗੀ, ਇਹ ਗੱਡੀਆਂ ਚ ਲਾਉਣ ਦੀ ਥਾਂ ਵੀ ਨੀ ਹੈਗੀ ਫੁੱਟਪਾਥ। ਵੈਰੀ ਗੁੱਡ। ਔਰ ਇਸ ਗੱਲ ਦੇ ਉੱਤੇ ਹੀ ਉਸ ਬੰਦੇ ਨੂੰ ਬਹੁਤ ਕੜੀ ਸਜ਼ਾ ਹੋਈ। ਸੋ ਮੇਰੇ ਕਹਿਣ ਦਾ ਭਾਵ ਇਹ ਹੈਗਾ ਕਿ ਸਾਡੀ ਆਸਥਾ ਅੱਡ ਹੈ, ਸਾਡੀ ਮਰਿਆਦਾ ਅੱਡ ਹੈ, ਸਾਡੀਆਂ ਪਰੰਪਰਾਵਾਂ ਅੱਡ ਹੈਗੀਆਂ। ਤੁਸੀਂ ਸਾਡੀਆਂ ਪਰੰਪਰਾਵਾਂ, ਤੁਸੀਂ ਜਿਸ ਹਾਊਸ ਦੇ ਵਿੱਚ ਜਾਂਦੇ ਆ
ਬਹੁਤ ਸਾਰੇ ਮੰਦਰ ਇਹੋ ਜਿਹੇ ਹੈਗੇ ਆ ਕਿਤੇ ਹਿੰਦੂਆਂ ਨੂੰ ਆਪਣਾ ਨਹੀਂ ਬਣ ਦਿੱਤਾ ਜਾਂਦਾ, ਕਿਸੇ ਖਾਸ ਕਰਕੇ ਨੂੰ ਨਹੀਂ ਬਣ ਦਿੱਤਾ ਜਾਂਦਾ, ਵੀ ਉੱਪਰਲੇ ਧੜ ਦਾ ਸਾਰੇ ਕੱਪੜੇ ਖੋਲ ਕੇ ਬਣ ਦਿੱਤਾ ਜਾਂਦਾ। ਤੁਸੀਂ ਇਹਨਾਂ ਲੋਕਾਂ ਨੂੰ ਜਿਹੜੇ ਮੀਡੀਆ ਵਾਲੇ ਹੈਗੇ ਆ ਨਾ, ਇਹਨਾਂ ਨੂੰ ਸ਼ਰਮ ਇਸ ਗੱਲ ਦੀ ਆਉਣੀ ਚਾਹੀਦੀ ਹੈ ਕਿ ਇਹਨਾਂ ਦੇ ਰਾਸ਼ਟਰਪਤੀ ਨੂੰ ਜਿਹੜੇ ਕੋਵਿੰਦ ਸੀ ਉਸ ਨੂੰ ਇਸ ਕਰਕੇ ਮੰਦਰ ਦੇ ਅੰਦਰ ਨਹੀਂ ਸੀ ਜਾਣ ਦਿੱਤਾ ਕਿਉਂਕਿ ਉਹ ਐਸੀ ਸੀ। ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਹੈਗੀ ਜਦ ਅੱਜ ਸੋਸ਼ਲ ਮੀਡੀਆ ਤੇ ਸੋਸ਼ਲ ਮੀਡੀਆ ਤੇ ਮੇਰੀ ਗੱਲ ਤਾਂ ਸੁਣੋ, ਇੱਕ ਬੀਜੇਪੀ ਵਾਲਾ ਬੈਠਾ ਸੀ ਅੱਜ ਸਰਦਾਰ, ਸ਼ਰਮ ਆਉਂਦੀ ਸੀ ਮੈਨੂੰ ਉਹਦੀ ਪੱਗ ਦੇਖ ਕੇ ਜਿਹੜਾ ਕੁਛ ਉਹ ਬਕਵਾਸ ਕਰ ਰਿਹਾ ਸੀ ਇਹਨਾਂ ਗੱਲਾਂ ਬਾਰੇ ਚ। ਅਕਾਲੀ ਦਲ ਚੋਂ ਤਾਂ ਨੀ ਸੀ ਗਿਆ ਹੋਇਆ ਕਿਉਂਕਿ ਤੁਹਾਡੀ ਪੁਰਾਣੀ ਪਾਰਟੀ ਰਹੀ ਹੈ ਤੁਹਾਡੀ? ਨਹੀਂ ਨਹੀਂ ਨਹੀਂ, ਅਕਾਲੀ ਦਲ ਵਾਲਾ ਨੀ ਸੀ। ਅੱਛਾ, ਅਕਾਲੀ ਦਲ, ਅਕਾਲੀ ਦਲ ਵਾਲਾ ਨੀ ਸੀ। ਅੱਛਾ, ਇੱਕ ਚੀਜ਼ ਹੋਰ ਦੱਸੋ ਜਿਹੜਾ ਧਾਰਨੀ ਸਾਹਿਬ, ਧਾਰਨੀ ਸਾਹਿਬ ਅੱਗੇ ਇਹ ਹੁੰਦਾ ਸੀ ਵੀ ਜਿਹੜਾ ਮੀਡੀਆ ਸੀ ਨਾ ਸਾਡਾ, ਉਹ ਅਗਰ ਕਿਸੇ ਜਗ੍ਹਾ ਦੇ ਉੱਤੇ ਕਿਤੇ ਆਪਸ ਦੇ ਵਿੱਚ ਦੋ ਫਿਰਕੇ ਲੜਦੇ ਸੀ, ਉਹ ਦੂਸਰੇ ਫਿਰਕੇ ਦਾ ਨਾਮ ਤੱਕ ਨੀ ਸੀ ਲੈਂਦਾ। ਪਰ ਆ ਹੁਣ ਸਦਕੇ ਜਾਈਏ, ਮੀਡੀਆ ਦੇ ਦੂਸਰੇ ਫਿਰਕੇ ਦਾ ਨਾਮ ਤਾਂ ਕੀ, ਇੱਕ ਫਿਰਕੇ ਨੂੰ ਛੱਡ ਕੇ ਦੂਸਰੇ ਨੂੰ ਇਸ ਤਰ੍ਹਾਂ ਚੁੱਕਦਾ, ਤੇ ਇਹਨਾਂ ਦੇ ਲਈ ਕੋਈ ਮਰਿਆਦਾ ਨੀ ਹੁੰਦੀ, ਕੋਈ ਕਾਇਦੇ ਕਾਨੂੰਨ ਨੀ ਹੁੰਦੇ, ਕਿਉਂਕਿ ਤੁਸੀਂ ਵਕਾਲਤ ਦੇ ਨਾਲ ਜੁੜੇ ਹੋਏ ਹੋ, ਤੇ ਇਹਨਾਂ ਲੋਕਾਂ ਦੇ ਉੱਤੇ ਨੀ ਕੋਈ ਕਾਰਵਾਈ ਹੁੰਦੀ। ਇੱਕ ਪਾਸੇ ਤਾਂ ਇਹਨਾਂ ਨੇ ਮੀਡੀਆ ਦਾ ਤਾਂ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਸਮਾਜ ਨੂੰ ਜੋੜ ਕੇ ਰੱਖਣ ਦੀ। ਦੇਖੋ, ਅੱਜ ਮੀਡੀਆ ਦੀ ਗੱਲ ਇਹ ਹੈਗੀ ਹੈ, ਚਾਹੇ ਸੋਸ਼ਲ ਮੀਡੀਆ ਦੀ ਗੱਲ ਹੈ ਚਾਹੇ ਮੀਡੀਆ ਦੀ ਗੱਲ ਆ, ਉਹ ਮੀਡੀਆ ਜਿਹੜਾ ਹੈਗਾ ਪੈਸੇ ਬਚਣ ਲਈ ਜਿਹੜਾ ਹੈਗਾ ਆਪਣੀ ਜਿਹੜੀ ਹੈਗਾ ਮੀਡੀਆ ਪ੍ਰੋਡਕਸ਼ਨ ਸ਼ੁਰੂ ਕਰਦਾ ਹੈਗਾ। ਜਿਵੇਂ ਪਿਛਲੇ ਟਾਈਮਾਂ ਦੇ ਵਿੱਚ ਜਿਹੜੇ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਖਿਲਾਫ ਬੋਲੇ, ਉਹਨਾਂ ਨੂੰ ਜਿਹੜਾ ਹੈਗਾ ਵਿਧਾਨ ਸਭਾ ਦੇ ਵਿੱਚ ਵੜਨ ਵੀ ਨਹੀਂ ਕਿਸੇ ਨੇ ਦਿੱਤਾ ਹੈਗਾ, ਔਰ ਉਹ ਕੋਰਟਾਂ ਦੇ ਵਿੱਚ ਐਂਟਰ ਉਹ ਕਰਕੇ ਪਰਮਿਸ਼ਨਾਂ ਲੈ ਕੇ ਡਾਇਰੈਕਸ਼ਨਾਂ ਕਰਵਾ ਕੇ ਉਹ ਜਿਹੜਾ ਹੈਗਾ ਅੰਦਰ ਐਂਟਰ ਹੋਏ, ਔਰ ਉਸ ਤੋਂ ਬਿਨਾਂ ਅਜੀਤ ਅਖਬਾਰ ਦੇ ਖਿਲਾਫ਼ ਕੀ ਕੀਤਾ ਇਹਨਾਂ ਨੇ, ਕਿਸ ਤਰ੍ਹਾਂ ਦੇ ਹੱਥ ਕੰਡੇ ਵਰਤੇ ਜਾ ਰਹੇ ਹੈਗੇ ਆ। ਔਰ ਤੀਜੀ ਗੱਲ, ਜਿਹੜਾ ਮੀਡੀਆ ਵੀ ਹੈਗਾ ਨਾ, ਮੀਡੀਆ ਵੀ ਨਿਰਾ ਪੁਰਾ ਇਸ ਗੱਲ ਦੀ ਹੋ ਗਿਆ ਵੀ ਜੇ ਮੈਂ ਇਹਦੇ ਹੱਕ ਦੇ ਵਿੱਚ ਲਾਊਂਗਾ ਤੇ ਮੈਨੂੰ ਇਸ਼ਤਿਹਾਰ ਦਊਗਾ। ਮੀਡੀਆ ਦਾ ਵੱਡਾ ਹਿੱਸਾ ਪੈਸੇ ਦੀ ਕਮਾਈ ਵੱਲ ਚੱਲ ਪਿਆ, ਪਰ ਅੱਜ ਵੀ ਬਹੁਤ ਸਾਰੇ ਅਦਾਰੇ ਨੇ। ਬਿਲਕੁਲ ਬਿਲਕੁਲ, ਉਹ ਫਿਰ ਕਹਾਉਣ ਵੀ ਤਾਂ ਗੋਦੀ ਮੀਡੀਆ ਲੱਗ ਗਏ ਜੀ, ਠੀਕ ਹੈ ਨੀ। ਲੋਕਾਂ ਨੇ ਆਪਣੇ ਚੈਨਲ ਸ਼ੁਰੂ ਕੀਤੇ ਆ, ਹੁਣ ਫਿਰ ਇਹ ਨਾ ਕਹਿ ਦੋ ਵੀ ਸਾਡੇ ਵੀ ਗੱਲ ਕਰਦਾ, ਜਿਹੜੀ ਸਿਆਸਤ ਨੇ ਆਪਦੇ ਚੈਨਲ ਸ਼ੁਰੂ ਕਰ ਲਏ ਨੇ, ਕਿਤੇ ਇਹ ਵੀ ਇੱਕ ਵੱਡਾ ਕਾਰਨ ਤਾਂ ਨਹੀਂ ਇਹਦਾ? ਦੇਖੋ, ਪਤਾ ਕੀ ਹੈ, ਜਿਹੜਾ ਬਹੁਤ ਸਾਰੇ ਇਸ ਤਰ੍ਹਾਂ ਸਿਆਸਤ ਦੇ ਵਾਲੇ ਲੋਕ ਹੈਗੇ ਆ, ਜਦੋਂ ਉਹਨਾਂ ਨੇ ਇਹ ਦੇਖਿਆ ਕਿ ਸਾਰੇ ਮੀਡੀਆ ਜਿਹੜਾ ਹਾਊਸ ਹੈਗਾ ਕੈਪਚਰ ਕਰਕੇ ਰੱਖ ਲਿਆ ਲੋਕਾਂ ਨੇ, ਜਿਹੜਾ ਹੈਗਾ ਤੋਤਾ ਬਣਾ ਲਿਆ, ਤੋਤਾ ਬਣਾ ਲਿਆ, ਜੇ ਤੋਤਾ ਬਣਾ ਲਿਆ ਤੇ ਫਿਰ ਆਪਣੀ ਗੱਲ ਕਹਿਣ ਵਾਸਤੇ ਕੋਈ ਪਲੇਟਫਾਰਮ ਕਮਾਈ ਦਾ ਸਾਧਨ ਜਾਂ ਕਹੀਏ ਵੀ ਇੱਕ ਨਜਾਇਜ਼ ਕਮਾਈ ਦਾ ਸਾਧਨ ਜਿਹੜਾ ਕੁਛ ਲੋਕਾਂ ਨੇ ਬਣਾ ਲਿਆ। ਬਿਲਕੁਲ, ਇਹ ਜਿਹੜੀਆਂ ਹੈਗੀਆਂ ਇਹ ਮਾੜੀ ਗੱਲ ਹੈਗੀ ਹੈ, ਜਿਹੜੀ ਕਿ ਮੈਨੂੰ ਇਹ ਲੱਗਦਾ ਕਿ ਜਿਸ ਤਰ੍ਹਾਂ ਅਸੀਂ ਇਹਨੂੰ ਸੋਸ਼ਲ ਮੀਡੀਆ ਨੂੰ ਸੰਭ ਕਹਿੰਦੇ ਸੀ, ਅਸੀਂ ਸ਼ੀਸ਼ਾ ਕਹਿੰਦੇ ਸੀ ਸਮਾਜ ਦਾ, ਅਸੀਂ ਡੈਮੋਕ੍ਰੇਸੀ ਦੀ ਪ੍ਰੋਟੈਕਸ਼ਨ ਕਹਿੰਦੇ ਸੀ, ਠੀਕ ਹੈ ਨੀ। ਉਹ ਮੈਨੂੰ ਕਿਤੇ ਨਾ ਕਿਤੇ ਜਿਹੜੀ ਹੈਗੀ ਗੈਰ ਹੁੰਦੀ ਰਹਿੰਦੀ ਔਰ ਉਹ ਘੱਟ ਗਈ। ਬਿਲਕੁਲ, ਸੋ ਧਾਰਨੀ ਸਾਹਿਬ ਜਲੰਧਰ ਜਿਮਨੀ ਚੋਣ ਦੀ ਗੱਲ ਕਰੀਏ ਲਾਸਟ ਦੇ ਵਿੱਚ, ਤੇ ਜਲੰਧਰ ਜਿਮਨੀ ਚੋਣ ਦੇ ਵਿੱਚ ਬੇਸ਼ੱਕ ਹੁਣ ਕੈਂਡੀਡੇਟ ਤੁਸੀਂ ਆਪਣਾ ਇੱਕ ਡੈਪੂਟੇਸ਼ਨ ਤੇ ਵੀ ਭੇਜ ਦਿੱਤਾ ਬਾਲਜੀ ਨੇ, ਕੀ ਪੋਜੀਸ਼ਨ ਹੈ, ਕਿੱਥੇ ਖੜੇ ਹੋ ਅਕਾਲੀ ਦਲ, ਕਿੱਥੇ ਖੜਾ? ਦੇਖੋ, ਮੈਂ ਤੁਹਾਨੂੰ ਕੈਲਕੂਲੇਸ਼ਨ ਕਰ ਦਿੰਦਾ। ਪਿਛਲੀ ਜਿਹੜੀ 2019 ਦੀ ਇਲੈਕਸ਼ਨ ਹੋਈ ਸੀ ਨਾ, ਉਸ ਦੇ ਵਿੱਚ 38.8% ਵੋਟ ਹੈ ਜਿਹੜੀ ਸ਼੍ਰੋਮਣੀ ਅਕਾਲੀ ਦਲ ਔਰ ਬੀਜੇਪੀ ਨੂੰ ਪਾਈ ਸੀ। ਬਿਲਕੁਲ, ਠੀਕ ਹੈ ਜੀ। ਔਰ ਮਹਾਨ ਜਿਹੜੇ ਹੈਗੇ ਆ ਜਸਟਿਸ ਜੋਰਾ ਸਿੰਘ ਜੀ, ਉਹਨਾਂ ਨੂੰ ਪਈ ਸੀ 2.1% ਜੀ, ਜਿਹੜੇ ਆਮ ਆਦਮੀ ਪਾਰਟੀ ਦੇ, ਆਮ ਆਦਮੀ ਪਾਰਟੀ ਨੂੰ ਕਹੋ ਤੁਸੀਂ, 2.1% ਪਈ ਸੀ। ਹੁਣ ਅੱਜ ਜਿਹੜੀ ਹੈਗੀ ਆ, ਜੇ ਆਪਾਂ ਕੈਲਕੂਲੇਸ਼ਨ ਕਰੀਏ ਆਪਾਂ, ਹੁਣ ਅਕਾਲੀ ਦਲ ਦੀ ਵੋਟ ਦੇ ਵਿੱਚੋਂ ਜਿਹੜੀ ਹੈਗੀ ਆ ਅੱਧੀ ਵੋਟ ਜਿਹੜੀ
ਦੇਖ ਲਓ ਬੀਜੇਪੀ ਨੂੰ ਦੇ ਦਿਓ, ਬੀਜੇਪੀ ਨੂੰ ਦੇ ਦਿਓ, ਠੀਕ ਹੈ ਜੀ, 35 ਜਾਂ 17-18 ਚਲੋ ਮੰਨ ਲਓ ਤੁਹਾਨੂੰ ਵੱਧ ਦੇ ਦਿੰਦੇ ਕਿਉਂਕਿ ਤੁਹਾਡੇ ਕੋਲ ਅਰਬਨ ਏਰੀਆ ਵੀ ਹੈਗਾ, ਤੁਸੀਂ ਜ਼ਿਆਦਾ ਰੱਖ ਲਓ, ਮੈਂ ਕਹਿੰਦਾ ਜੀ 17-18-18 20% 20-15 ਕਰ ਦਿਓ, ਹਾਂਜੀ 20 ਹੁਣ ਕਾਂਗਰਸ ਉਹਦੀ ਪਈ ਹੈ, ਬੀਐਸਪੀ ਦੀ ਪਈ ਹੈ, ਜਿਹੜੀ ਇਹਨਾਂ ਲੋਕਾਂ ਦੇ ਨਾਲ ਤਾਂ ਘੱਟੋ ਘੱਟ ਜਾਂਦੀ ਨੀ ਰੂੜੀਵਾਦੀਆਂ ਨਾਲ। ਚਲੋ ਉਹਨਾਂ ਚੋਂ ਤੁਸੀਂ ਕਿੰਨੀ ਮੰਨਦੇ ਹੋ ਇਮਾਨਦਾਰੀ ਨਾਲ ਵੀ ਤੁਹਾਡੇ ਕੋਲ ਆਉਂਦੀ ਹੈ? ਇਮਾਨਦਾਰੀ ਨਾਲ ਮੈਨੂੰ ਇਹ ਹੈਗਾ ਕਿ ਉਹ ਲੋਕ ਦਾ ਝੰਡਾ ਚੱਕ ਕੇ ਜਾਣ ਵਾਲੇ ਲੋਕ ਹੈ, ਔਰ ਜੇ ਇਹ ਸਹੀ ਇਸ ਤਰ੍ਹਾਂ ਹੀ ਚੱਲਦਾ ਹੈ, ਜੇ ਇਹਦੇ ਵਿੱਚ ਕੋਈ ਹੌਚ ਪੌਚ ਨਹੀਂ ਹੁੰਦੀ, ਜੇ ਬੀਜੇਪੀ ਕੋਈ ਇਹੋ ਜਿਹਾ ਡਰਾਮਾ ਨਹੀਂ ਖੇਡਦੀ, ਠੀਕ ਹੈ, ਤਾਂ ਤੁਸੀਂ ਦੇਖ ਲਿਓ ਕਿ ਇਹਦੇ ਰਿਜ਼ਲਟ ਬਿਲਕੁਲ ਅਪੋਜਿਟ ਹੋਣਗੇ ਜੋ ਲੋਕ ਆਮ ਸੋਚ ਰਹੇ ਆ। ਔਰ ਜਿਹੜੀ ਕਾਂਗਰਸ ਦੀ ਗੱਲ ਹੈਗੀ ਆ, ਕਾਂਗਰਸ ਦੇ ਵਿੱਚੋਂ ਜੇ ਕਾਂਗਰਸ ਦੀ ਦਾ ਜਿਹੜਾ ਕੈਂਡੀਡੇਟ ਹੈਗਾ ਰਿੰਕੂ ਟਿੰਕੂ ਘੋਸ਼, ਜਿਹੜਾ ਆਮ ਆਦਮੀ ਪਾਰਟੀ ਕੋ ਗਏ ਨੇ, ਕਿੰਨੀ ਕੁ ਵੋਟ ਨੂੰ ਸੰਨ ਲਾਉਂਦਾ ਹੈਗਾ, ਕਿੰਨੀ ਕੁ ਵੋਟ ਬੀਜੇਪੀ ਕਾਂਗਰਸ ਦੀ ਹਿੰਦੂ ਵੋਟ ਜਿਹੜੀ ਨੂੰ ਰਾਸ਼ਟਰਵਾਦ ਦੇ ਨਾਂ ਤੇ ਕਿੰਨੀ ਸੰਨ ਲਾਉਂਦੀ ਹੈ, ਇਹ ਜਿਹੜੇ ਹੈਗੇ ਆ ਮਾਰਜਨ ਬਹੁਤ ਘੱਟ ਜਾਣੇ ਹੈਗੇ ਆ। ਸਵਾਲ ਹੁਣ ਮੈਨੂੰ ਇਹ ਲੱਗਦਾ ਹੈ ਕਿ ਵਧੀਆ ਕੈਂਡੀਡੇਟ ਦਾ, ਕਿਉਂਕਿ ਸੁਖਵਿੰਦਰ ਸੁੱਖੀ ਆ ਜਿਹੜਾ, ਉਸ ਦੀ ਚੰਗੀ ਉਹ ਹੈਗੀ ਆ, ਸੇ ਹੈਗੀ ਆ, ਲੋਕ ਉਹਨੂੰ ਪਿਆਰ ਕਰਦੇ ਆ, ਔਰ ਲੋਕਾਂ ਦੇ ਵਿੱਚ ਹਰਮਨ ਪਿਆਰਾ ਵੀ ਹੈ, ਔਰ ਪਿਛਲੇ ਟਾਈਮਾਂ ਦੇ ਵਿੱਚ ਕਿੰਨੇ ਵਾਰ ਉਹ ਜਿਹੜਾ ਹੈਗਾ 2 ਵਾਰ ਸ਼ਾਇਦ MLA ਵੀ ਵਿਧਾਇਕ ਰਹੇ ਨੇ, ਫਿਰ ਉਹ ਆਇਆ ਵੀ SP ਦੇ ਵਿੱਚ ਹੁਣ, ਠੀਕ ਹੈ ਨਹੀਂ, ਸੋ ਇਹ ਪੁਰਾਣੇ ਸੈੱਲ ਵੀ ਹੋਣਗੇ, ਬੈਨੀਫਿਟ ਤਾਂ ਮੈਨੂੰ ਅਕਾਲੀ ਦਲ ਲਈ ਬਹੁਤ ਲੱਗਦੇ ਆ, ਪਰ ਦੇਖੋ ਇਲੈਕਸ਼ਨ ਤਾਂ ਇਲੈਕਸ਼ਨ ਹੁੰਦੀ ਆ। ਚਲੋ ਆਪਾਂ ਲਾਸਟ ਦੇ ਵਿੱਚ ਇੱਕ ਗੱਲ ਦੱਸ ਦਿਓ ਵੀ ਜਿਹੜਾ ਅੰਕੜਾ ਤੁਸੀਂ ਦੱਸਿਆ 2-4% ਇੱਧਰ ਉੱਧਰ ਅਗਰ ਕਰ ਦਈਏ, ਉਹਨਾਂ ਵੋਟ ਪ੍ਰਤੀਸ਼ਤ ਅਕਾਲੀ ਦਲ ਆਪਣਾ ਬਰਕਰਾਰ ਰੱਖ ਸਕਦਾ? ਬਿਲਕੁਲ ਤੁਹਾਡੇ ਸਾਹਮਣੇ ਆ ਜਾਣਗੇ ਰਿਜ਼ਲਟ, ਮੈਂ ਤੁਹਾਨੂੰ ਅੱਜ ਤੁਹਾਡੇ ਚੈਨਲ ਤੇ ਕਹਿਤਾ। ਚਲੋ ਜਿੱਤ ਹਾਰ ਮੈਂ ਨਹੀਂ ਕਹਿੰਦਾ ਕਿਉਂਕਿ ਦੇਖੋ ਉਹ ਲੋਕਾਂ ਦਾ ਫੈਸਲਾ ਦਿਖਾਏਗਾ, ਪਰ ਜਿਹੜਾ ਤੁਹਾਡਾ ਆਪਣਾ ਵੋਟ ਬੈਂਕ ਹੈ, ਅਕਾਲੀ ਦਲ ਦਾ ਵੋਟ ਬੈਂਕ ਹੈ, ਉਹਨੂੰ ਬਰਕਰਾਰ ਰੱਖ ਪਾਏਗਾ, ਉਹਦੇ ਵਿੱਚ ਵਾਧਾ ਕਰ ਪਾਏਗਾ, ਇਹ ਕੀ ਲੱਗਦਾ ਤੁਹਾਨੂੰ? ਜਿਹੜੇ ਐਲੀਗੇਸ਼ਨ ਸ਼੍ਰੋਮਣੀ ਅਕਾਲੀ ਦਲ ਤੇ 2015 ਦੇ ਬਰਕਰਾਰ ਸੀ, ਉਹਨਾਂ ਦੇ ਬਾਵਜੂਦ 2019 ਦੇ ਵਿੱਚ ਇੰਨੀ ਵੋਟ ਪੈ ਗਈ ਸੀ ਤੁਹਾਡੇ ਸਾਹਮਣੇ, ਜੀ ਜੀ, ਠੀਕ ਹੈ ਨਾ ਜੀ, ਤੇ ਉਸ ਅੰਕੜੇ ਨੂੰ ਜਿਹੜੀ ਹੈਗੀ ਆ ਉਹਨੂੰ ਬਾਈਫਰਕੇਟ ਕਰ ਲਓ, ਬੀਐਸਪੀ ਦੀ ਵੋਟ ਸਿੱਧੀ ਉੱਠੀ ਪਈ ਦੇਖ ਲਓ, ਤੇ ਆਮ ਆਦਮੀ ਪਾਰਟੀ ਮੇਰੀ ਸਮਝ ਕਹਿੰਦੀ ਆ ਕਿ ਸਭ ਤੋਂ ਪਿੱਛੇ ਜਾਊਗੀ ਜੀ, ਤੇ ਮੈਨੂੰ ਮਾਨ ਸਾਹਿਬ ਦਾ ਵੀ ਕੋਈ ਵਜੂਦ ਨੀ ਦਿਖੂਗਾ। ਮਾਨ ਸਾਹਿਬ ਦੇ ਤਾਂ ਕੈਂਡੀਡੇਟ ਨੇ 40,000 ਵੋਟ ਲੈ ਲਈ ਸੀਗੀ, ਮਹਿਲ ਕਲਾ ਹਲਕੇ ਤੋਂ ਖੜੇ ਸੀ ਮੇਰੇ ਖਿਆਲ, ਹਾਂਜੀ ਬਿਲਕੁਲ ਬਿਲਕੁਲ ਜੀ, ਚਲੋ ਦੇਖਦੇ ਆ ਜੀ, ਅੰਕੜਿਆਂ ਦੀ ਖੇਡ ਆ, ਪੰਜਾਬ ਦੇ ਲੋਕਾਂ ਦੇ ਹੱਥ ਡੋਰ ਆ, ਤੇ ਕਿਹਦੇ ਵੱਲ ਜਿਹੜਾ ਪਰਦਾ ਭਾਰੀ ਹੁੰਦਾ, ਤੇ ਉਮੀਦ ਕਰਾਂਗੇ ਵੀ ਜਿਹੜਾ ਵੀ ਬੰਦਾ ਨੁਮਾਇੰਦਗੀ ਕਰੇ ਇਸ ਹਲਕੇ ਦੀ, ਉਹ ਹਲਕੇ ਇਸ ਹਲਕੇ ਦੀ ਬਿਹਤਰੀ ਔਰ ਸਟੇਟ ਦੀ ਬਿਹਤਰੀ ਦੇ ਲਈ ਉਹ ਕੰਮ ਕਰੇ। ਤੋ ਧਰਨੀ ਸਾਹਿਬ ਲਾਸਟ ਦੇ ਵਿੱਚ ਕੋਈ ਸੁਨੇਹਾ? ਸੁਨੇਹਾ ਦੇਖੋ, ਮੈਂ ਜਿੰਮੀ ਚੋਣ ਦੇ ਵਿੱਚ ਉਹਨਾਂ ਲੋਕਾਂ ਨੂੰ ਜ਼ਰੂਰ ਰਿਕੁਐਸਟ ਕਰੂੰਗਾ ਕਿ ਜਿਹੜੇ ਲੋਕ ਨਫ਼ਰਤ ਦੀ ਰਾਜਨੀਤੀ ਕਰਦੇ ਆ, ਜਿਹੜੇ ਲੋਕ ਪੋਲੀਟੀਕਲ ਵੈਂਡੇਟੇ ਦੀ ਜਿਹੜੀ ਹੈਗੀ ਆ ਸਿਆਸਤ ਕਰਦੇ ਆ, ਲੋਕਾਂ ਨੂੰ ਇਗਨੋਰ ਕਰਨਾ ਚਾਹੀਦਾ। ਜਿਹੜੇ ਲੋਕ ਧਰਮ ਦੇ ਉੱਤੇ ਜਿਹੜਾ ਹੈਗਾ ਦੂਸਰੇ ਨੂੰ ਡਾਊਨ ਦਿਖਾਉਣ ਦੀ ਕੋਸ਼ਿਸ਼ ਕਰਦੇ ਆ, ਜਿਹੜੇ ਲੋਕ ਜਿਹੜੇ ਹੈਗੇ ਆ ਘੱਟ ਗਿਣਤੀਆਂ ਨੂੰ ਦਬਾਉਣ ਦੀ ਕੋਸ਼ਿਸ਼ ਕਰਦੇ ਆ, ਉਹਨਾਂ ਤੋਂ ਪਰੇ ਹੋਇਆ ਜਾਵੇ। ਔਰ ਇਹ ਜਿਹੜੀ ਗੱਲ ਮੈਂ ਜਿਹੜੀ ਹੈਗੀ ਆ ਕੱਲੀ ਮੈਂ ਬੀਜੇਪੀ ਲਈ ਨੀ ਵਰਤ ਰਿਹਾ, ਦੇਖੋ ਕਾਂਗਰਸ ਤਾਂ ਹੈ ਹੀ ਸਾਡੀ ਉਹ ਜਮਾਤ ਹੈ ਜਿਹਨੇ ਅਕਾਲ ਤਖ਼ਤ ਸਾਹਿਬ ਨੂੰ ਢਹਿ ਢੇਰੀ ਕੀਤਾ, ਸਾਰੇ ਹਿੰਦੁਸਤਾਨ ਦੇ ਵਿੱਚ ਲੋਕਾਂ ਨੂੰ ਮਾਰਿਆ, ਗਲਾਂ ਦੇ ਵਿੱਚ ਟਾਇਰ ਪਾ ਪਾ ਕੇ ਫੂਕਿਆ, ਔਰ ਕੱਲੇ ਹਰਿਮੰਦਰ ਸਾਹਿਬ ਤੇ ਅਟੈਕ ਨੀ ਕਰਿਆ, ਉਸਨੇ ਕਿੰਨੇ ਗੁਰਦੁਆਰਾ 35 ਗੁਰੂ ਘਰ ਹੋਰ ਸੀਗੇ, ਹਾਂ ਉਹਨਾਂ ਟਾਰਗੇਟ ਕੀਤਾ, ਉਹ ਤਾਂ ਸਾਡੇ ਕਦੇ ਹੋ ਹੀ ਨੀ ਸਕਦੇ। ਰਹਿ ਗਈ ਗੱਲ ਦੇਖੋ ਬੀਜੇਪੀ ਦੀ, ਇਹ ਬੀਜੇਪੀ ਜਿਹੜਾ ਰਾਸ਼ਟਰਵਾਦ ਹਿੰਦੂ ਰਾਸ਼ਟਰਵਾਦ ਦੀ ਗੱਲ ਕਰਦੀ ਹੈ, ਉਸ ਤੇ ਬਚਣ ਦੀ ਲੋੜ ਹੈਗੀ ਆ, ਔਰ ਭਗਵੰਤ ਮਾਨ ਸਾਹਿਬ ਉਹਨਾਂ ਦੀ ਹੀ ਜਿਹੜਾ ਹੈਗੀ ਆ ਗੱਲ ਅੱਗੇ ਚਲਾ ਰਹੇ ਆ, ਭਗਵੰਤ ਮਾਨ ਸਾਹਿਬ ਉਹਨਾਂ ਦੇ ਹੀ ਹੈਗੇ ਆ, ਇਹ ਮੈਂ ਕਲੀਅਰ ਕਰ ਦਿੰਦਾ ਕਿ ਗੁਰਦੁਆਰਾ ਤੁਹਾਨੂੰ ਉਹਨਾਂ ਦੇ ਕਹੀ ਜਾਂਦਾ, ਤੁਸੀਂ ਕਲੀਅਰ ਤੁਸੀਂ ਕਰ ਨਹੀਂ ਰਹੇ ਕੌਣ ਕੀ ਦਾ। ਮੈਂ ਦੱਸ ਦਿੰਦਾ ਜੀ, ਗੁਰਦੁਆਰਾ ਫਤਿਹਗੜ੍ਹ ਸਾਹਿਬ ਦੇ ਅੱਗੇ ਐਗਜੈਕਟ ਅੱਗੇ ਅੱਜ ਪੁਲਿਸ ਦੀ ਫੋਰਸ ਲੱਗੀ ਵੀ ਹੈਗੀ ਆ, ਬਿਲਕੁਲ, ਜਿਹੜਾ ਗੁਰਦੁਆਰਾ ਸਾਹਿਬ ਬਣਦਾ
ਉਹਨੂੰ ਉਹ ਜਿਹੜਾ ਹੈਗਾ ਉਹ ਚੈਕਿੰਗ ਹੁੰਦੀ ਹੈਗੀ ਅਜੇ ਗੁਰਦੁਆਰੇ ਦੇ ਗੇਟ ਦੇ ਮੂਹਰੇ ਪੌੜੀਆਂ ਦੇ ਮੂਹਰੇ ਵੀ ਪੁਲਿਸ ਬਿਠਾਈ ਗਈ ਹੈ ਤਾਂ ਉਹ ਕਿਹੜਾ ਇਸਦੇ ਹਾਲਾਤ ਪੈਦਾ ਹੋ ਗਏ ਹਨਾ ਵੀ ਜਿਹਦੇ ਕਰਕੇ ਪੰਜਾਬ ਦੇ ਇਹਦਾ ਮਤਲਬ ਤਾਂ ਜਾਂ ਤਾਂ ਇਹ ਮੰਨ ਲਓ ਕਿ ਪੰਜਾਬ ਦੇ ਵਿੱਚ ਹਾਲਾਤ ਠੀਕ ਨੇ ਹੋਲੇ ਮਹੱਲੇ ਵਾਸਤੇ ਬੁਲਾਈ ਸੀ ਜੀ 18 ਕੰਪਨੀਆਂ ਤੇ ਫਿਰ ਹੁਣ ਉਹਨਾਂ ਨੂੰ ਭੇਜਣ ਇਹ ਤਾਂ ਉਹੀ ਕੁਛ ਹੈ ਜਿਵੇਂ 1984 ਦੇ ਵਿੱਚ ਹਰਿਮੰਦਰ ਸਾਹਿਬ ਦੇ ਆਲੇ ਦੁਆਲੇ ਗੁਰਦੁਆਰੇ ਦੇ ਆਲੇ ਦੁਆਲੇ ਫੋਰਸਾਂ ਲਾ ਕੇ ਪੈਰਾਮਿਲਟਰੀ ਫੋਰਸ ਨੂੰ ਤਨਖਾਹਾਂ ਦੇ ਦੇ ਕੇ ਪੰਜਾਬ ਨੂੰ ਕਰਜ਼ਈ ਕੀਤਾ ਗਿਆ ਸੀ ਜਿਹੜਾ ਕਰਜ਼ਾ ਅੱਜ ਤੱਕ ਨਹੀਂ ਉਤਰਿਆ ਹੈਗਾ ਔਰ ਉਹ ਵੱਧਦਾ ਹੀ ਜਾ ਰਿਹਾ ਉਹਦੇ ਵਿੱਚ ਤਿਲ ਫੁੱਲ ਇਹ ਪਾਉਣੇ ਹੀ ਇਹਨਾਂ ਨੇ ਸ਼ੁਰੂ ਕਰ ਦਿੱਤੇ ਚਲੋ ਉਮੀਦ ਕਰਦੇ ਹਾਂ ਕਿ ਪੰਜਾਬ ਦਾ ਮਾਹੌਲ ਸ਼ਾਂਤਮਈ ਰਹੇ ਔਰ ਪੰਜਾਬ ਜਿਹੜਾ ਹੱਸਦਾ ਵੱਸਦਾ ਰਹੇ ਤੇ ਜਿਹੜਾ ਪੰਜਾਬ ਦੇ ਲੋਕ ਨੇ ਉਹ ਤਰੱਕੀ ਕਰਨ ਤੇ ਜਲੰਧਰ ਜਿਮਨੀ ਚੋਣ ਅਮਨ ਤੇ ਅਮਾਨ ਦੇ ਨਾਲ ਹੋਵੇ ਤੇ ਸਹੀ ਮਹੀਨਿਆਂ ਦੇ ਵਿੱਚ ਸਹੀ ਨੁਮਾਇੰਦਾ ਚੁਣ ਕੇ ਅੱਗੇ ਆਵੇ। ਧਰਨੀ ਸਾਹਿਬ ਅੱਜ ਤੁਸੀਂ ਜੁੜੇ ਮੁੱਦੇ ਆਵੋਗੇ ਇੱਕ ਦੋ ਸੀ ਪਰ ਉਹਨਾਂ ਮੁੱਦਿਆਂ ਚੋਂ ਬਹੁਤ ਸਾਰੇ ਮੁੱਦੇ ਨਿਕਲੇ ਨੇ ਜਿਹਨਾਂ ਤੇ ਆਪਾਂ ਚਰਚਾ ਕੀਤੀ ਹੈ ਔਰ ਅੱਜ ਇੱਕ ਤੁਸੀਂ ਸਿਆਸਤਦਾਨ ਹਟ ਕੇ ਇੱਕ ਮੇਰਾ ਖਿਆਲ ਆ ਵੀ ਤੁਹਾਡੇ ਜਿਹੜਾ ਅੰਦਰ ਲੈ ਕੇ ਇਨਸਾਨ ਖੁੱਲ੍ਹ ਕੇ ਗੱਲਬਾਤ ਅੱਜ ਕੀਤੀ ਹੈ ਕਿਉਂਕਿ ਕਈ ਵਾਰੀ ਸਿਆਸਤਦਾਨ ਨੂੰ ਤੁਸੀਂ ਗੱਲਾਂ ਦੱਬ ਜਾਂਦੇ ਹੋ ਸੋ ਅੱਜ ਬਹੁਤ ਸਾਰੇ ਮੁੱਦਿਆਂ ਤੇ ਖੁੱਲ੍ਹ ਕੇ ਕੀਤੀ ਹੈ ਚਰਚਾ ਤੇ ਮੇਰੇ ਵੱਲੋਂ ਅਦਾਰਾ ਚੰਨ ਪਰਦੇਸੀ ਵੱਲੋਂ ਜੁੜਨ ਦੇ ਲਈ ਸਰ ਅਮਰਦੀਪ ਸਿੰਘ ਧਰਨੀ ਸਾਹਿਬ ਤੁਹਾਡਾ ਬਹੁਤ ਬਹੁਤ ਥੈਂਕ ਯੂ ਸੋ ਮਚ ਥੈਂਕ ਯੂ ਸੋ ਮਚ ਮਿਹਰਬਾਨੀ।